द हरजीत गिल शो दे विच तुहाडा सारयां दा स्वागत है जी। अज दिन शुक्रवार और स्टूडियो दे बाहर इस वेले थोड़ी बदलवाई छाई हुई है। अज सरदार हरजीत सिंह गिल छुट्टी ते ने ते उन्हां दी गैर हाजरी दे विच मैं तुहाडे ताईं इह प्रोग्राम पेश करांगा। सो प्रोग्राम दी शुरुआत करदे हां कुछ ताज़ा तरीन खबरां दे नाल, उस तो बाद असी गलबात करांगे इंडिया तो नवकिरण पत्ती होना दे नाल इंडिया दी खबर सार लवांगे। उस तो बाद कुछ होर गल्लां बातां चलणगियां भारत दे विच जिहड़ा किसानी अंदोलन चल रहा है उस दे रिगार्डिंग हरियाणे दे एक सीनियर पत्रकार सत सिंह होना दे नाल असी गलबात करांगे। सो प्रोग्राम दी शुरुआत करदे हां असी कैनेडा दीआं कुछ लोकल ताज़ा तरीन खबरां दे नाल। पब्लिक हेल्थ एजेंसी ऑफ कैनेडा जिहड़ी कि साडी कैनेडा दी सब तो वड्डी हेल्थ एजेंसी है, उन्हां दे हवाले तो एक खबर जिहड़ी आ रही है वो ये है कि जिहड़ी चौथी वेव कोविड 19 दी कैनेडा दे विच सीगी उस दे बारे हुण पी एच ए सी ने यह किया कि जिहड़ी चौथी वेव है ये हुण ग्रो नहीं कर रही। सो एक ये चंगी खबर आ क्योंकि दूसरी तो बाद जो तीसरी वेव आई सी उदो ये सीगा कि शायद ये आखिरी वेव होएगी, तीसरी वेव सब तो वड्डी वेव जिहड़ी सीगी, पर उस तो बाद असी सानू कैनेडा दे विच एक चौथी वेव फिर झलनी पई। और चौथी वेव दे बारे हुण डॉक्टर तेरेसा टैम जिहड़े साडे कैनेडा दे चीफ पब्लिक हेल्थ ऑफिसर ने उन्हां दा ये कहना है कि हुण ये चौथी वेव जिहड़ी आ वो ग्रो नहीं कर रही, यानी कि जदों तुसीं करव देखदे हो वो करव हुण उपर नूं होर नहीं जा रहा, वो करव हुण हेठां नूं आउण लग गया और ये ग्रो नहीं कर रही। सो ये एक चंगा साइन आ कि कोविड 19 की जिहड़ी चौथी वेव है वो हुण रिसीड कर रही है, वह पिछे नूं जा रही है और हो सकता है कि आखिरी वेव होवे, इसे गल की उम्मीद करते हैं। एक होर पॉजिटिव न्यूज़ जिहड़ी शुक्रवार मॉर्निंग नू फ्राइडे मॉर्निंग नू अज सानू मिली है वो ये है कि स्टैटिस्टिक्स कैनेडा ने कुछ आंकड़े रिलीज़ किए हैं, उन्हां दे मुताबिक जिहड़ी कैनेडा दे विच जिहड़ी जॉब सैक्टर आ उहदे विच 1,57,000 जॉब्स जिहड़ियां सितंबर महीने दे विच ऐड होईयां, और इन्हां 1,57,000 जॉब्स दे नाल ऐड होण दे नाल जिहड़ा साडा इंप्लॉयमेंट आ वो बैक टू प्री पेंडेमिक लैवल्स ते पहुँच गया है। कहण दा मतलब कि जदों पेंडेमिक नहीं सीगा उस वेले जो इंप्लॉयमेंट दा लैवल सीगा उस लैवल ते फिर एक बार कैनेडा पहुँच गया है, और जिहड़ा अनइंप्लॉयमेंट रेट आ यानी बेरोज़गारी जिहड़ी दी दर है वो 7.1% जिहड़ी सी अगस्त दे विच आ उस सितंबर दे विच डिग के 6.9% ते आ गई, 6.9% ते। सो एक होर चंगी खबर कैनेडा वास्ते और कैनेडा दे वसनीकां वास्ते। ये भी दस दिए कि जदों जो कैनेडा ने जो ये जॉब गेन्स कीतियां है एडा वड्डा गेन लास्ट टाइम जिहड़ा सीगा वो जून 2021 दे विच आया सी जदों 2,31,000 जॉब्स जिहड़ियां सीगियां ऐड होईयां सीगियां कैनेडा दी जॉब सैक्टर दे विच। इहदे नाल नाल एक खबर जिहड़ी होर इंट्रस्टिंग खबर जिहड़ी लोकली आ रही है वह ये है कि पोर्ट ऑफ वैनकूवर जिहड़ा आ उहदे विच बड़ा बैकलॉग इकट्ठा होया पिया। हुण पोर्ट ऑफ वैनकूवर बड़ा इंपॉर्टेंट पोर्ट आ, इत्थे नॉर्थ अमेरिका दे विच वन ऑफ द बिजीएसट जिहड़ा पोर्ट आ, इत्थे जहाज़ जिहड़े आ सारी दुनिया तो जिहड़े माल समगरी आउंदा वो इत्थे आके उतरदा और इत्थों फिर सड़कां दे राही जिहड़ा आ वो अगे नॉर्थ अमेरिका दे विच उहदे डिस्ट्रीब्यूशन हुंदी आ। सो हुण इत्थे एडा जबरदस्त बैकलॉग खड़ा होया होया कि इस बैकलॉग करके हुण तुहानूं वी पता है कि अगे जिहड़ा आ हॉलीडे सीजन आ रहा और हॉलीडे सीजन दे विच जिहड़े लोग आपदी शॉपिंग करदे आ समान की जिहड़ी खरीदो फरोख्त होंदी और ऑनलाइन बाइंग बहुत ज़्यादा होंदी आ, लोग अजकल मॉल दे विच घट जा के शॉपिंग करते हैं सगों वो घरों ही ऑनलाइन ऑर्डर कर लेंदे और घर ही उन्हां दे जिहड़ा समान है डिलीवर हो जाता।
ਹੁਣ ਇਹਨਾਂ ਪੋਰਟਸ 'ਤੇ ਇੰਨਾ ਬੈਕਲੋਗ ਹੈ ਕਿ ਉਹ ਸਮਾਨ ਜਿਹੜਾ ਆ ਉੱਥੇ ਹੀ ਪਿਆ ਔਰ ਉਹਨਾਂ ਦੀ ਚੁੱਕਣ ਦੀ ਜਿਹੜੀ ਸ਼ਮਤਾ ਆ ਉਹ ਇੰਨੀ ਜ਼ਿਆਦਾ ਹੈ ਨਹੀਂ ਇਸ ਵੇਲੇ ਔਰ ਇਹਦੇ ਕਰਕੇ ਹੋ ਸਕਦਾ ਵੀ ਹੋਲੀਡੇ ਸੀਜ਼ਨ ਦੇ ਵਿੱਚ ਜਿਹੜੀ ਸ਼ੋਪਿੰਗ ਆ ਉਹਦੇ ਵਿੱਚ ਜਿਹੜਾ ਡਿਲੀਵਰੀ ਟਾਈਮ ਆ ਉਹ ਵੱਧ ਸਕਦਾ ਕਿਉਂਕਿ ਸਮਾਨ ਲੋਕਾਂ ਤੱਕ ਪਹੁੰਚਣ ਨੂੰ ਸਮਾਂ ਲੱਗੇਗਾ। ਇਹਦੇ ਨਾਲ ਨਾਲ ਇੱਕ ਖਬਰ ਜਿਹੜੀ ਸਾਡੇ ਲੋਕਲੀ ਪ੍ਰੋਵਿੰਸ਼ੀਅਲ ਲੈਵਲ 'ਤੇ ਜੇ ਅਸੀਂ ਗੱਲ ਕਰੀਏ ਉਹ ਇਹ ਹੈ ਕਿ ਜਿਹੜਾ ਵੈਕਸੀਨੇਸ਼ਨ ਦੇ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਤੁਹਾਨੂੰ ਪਤਾ ਹੋਣਾ ਕਿ ਫੈਡਰਲ ਗਵਰਨਮੈਂਟ ਨੇ ਅਨਾਊਂਸ ਕੀਤਾ ਸੀ ਕਿ ਜਿੰਨੇ ਵੀ ਫੈਡਰਲ ਇੰਪਲੋਈਜ਼ ਨੇ ਉਹਨਾਂ ਨੂੰ ਵੈਕਸੀਨ ਲਵਾਉਣੀ ਮੈਂਡੇਟਰੀ ਹੋਏਗੀ। ਕੋਵਿਡ 19 ਦੀ ਜਿਹੜੀ ਇਹ ਵੈਕਸੀਨ ਆ ਉਹ ਲਵਾਉਣੀ ਮੈਂਡੇਟਰੀ ਹੋਏਗੀ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਹੌਲੀ ਹੌਲੀ ਇਹਦਾ ਟ੍ਰਿਕਲ ਡਾਊਨ ਇਫੈਕਟ ਹੋਇਆ। ਕਹਿਣ ਦਾ ਭਾਵ ਵੀ ਜੇ ਫੈਡਰਲ ਸਰਕਾਰ ਨੇ ਅਨਾਊਂਸ ਕੀਤਾ ਸੀ ਹੌਲੀ ਹੌਲੀ ਉਹੀ ਐਗਜ਼ਾਮਪਲ ਹੁਣ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਵੀ ਆਪਣੇ ਆਪਣੇ ਲਾਅਸ ਦੇ ਵਿੱਚ ਆਪਣੇ ਜਿਹੜੇ ਮੈਂਡੇਟ ਆ ਉਹਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ। ਹੁਣ ਇਹ ਗੱਲ ਚੱਲ ਰਹੀ ਸੀ ਕਿ ਵੈਨਕੂਵਰ BC ਦੇ ਵਿੱਚ ਮਾਫ਼ ਕਰਨਾ ਕਿ BC ਦੀ ਸਰਕਾਰ ਹੁਣ ਕੀ ਕਰੇਗੀ ਕਿਉਂਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਤਾਂ ਜਿਹੜਾ ਸੀਗਾ ਮਾਸਕ ਦੇ ਵਿੱਚ ਲਾ ਲਿਆ। 12 ਸਾਲ ਤੱਕ ਦੇ ਬੱਚੇ ਨੂੰ ਆਪਸ਼ਨਲ ਹੈ ਕਿ ਤੁਸੀਂ ਆਪਣਾ ਵੈਕਸੀਨ ਜਿਹੜਾ ਲਵਾਓ। ਹਾਲਾਂਕਿ ਸਰਕਾਰ ਕਹਿੰਦੀ ਹੈ ਐਡਵਾਈਸ ਤਾਂ ਇਹੀ ਕਰਦੀ ਆ ਕਿ ਜਿਹੜਾ ਵੈਕਸੀਨ ਆ ਉਹ ਲੱਗਿਆ ਹੋਣਾ ਚਾਹੀਦਾ, ਪਰ ਜਿਹੜਾ ਸਟਾਫ ਹੈ ਸਕੂਲ ਦਾ ਜਿਹੜਾ ਸਟਾਫ ਆ ਉਹਦੇ ਵਾਸਤੇ ਜਿਹੜਾ ਹੁਣ BC ਦੀ ਸਰਕਾਰ 'ਤੇ ਪ੍ਰੈਸ਼ਰ ਸੀਗਾ ਕਿ ਭਾਈ ਇਹਨਾਂ ਨੂੰ ਵੀ ਮੈਂਡੇਟ ਕਰੋ ਕਿ ਤੁਸੀਂ ਵੀ ਵੈਕਸੀਨ ਲਵਾਓ। ਹੁਣ ਵੈਨਕੂਵਰ ਦੇ ਜਿਹੜੇ ਪ੍ਰੀਮੀਅਰ ਨੇ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਪ੍ਰੀਮੀਅਰ ਨੇ ਜੌਨ ਹੋਰਗਨ, ਉਹਨਾਂ ਨੇ ਇਹ ਰਿਸਪੋਂਸੀਬਿਲਟੀ ਜਿਹੜੀ ਆ ਉਹ ਸ਼ਿਫਟ ਕਰ ਦਿੱਤੀ ਆ। ਉਹ ਕਹਿੰਦੇ ਭਾਈ ਇਹ ਜਿਹੜੀ ਵੈਕਸੀਨ ਲਵਾਉਣ ਦੀ ਗੱਲ ਆ ਇਹ ਆਪੇ ਸਕੂਲ ਬੋਰਡ ਨਜਿੱਠਣ ਦੇ ਨਾਲ, ਸਾਡੇ ਵੱਲੋਂ ਤਾਂ ਐਡਵਾਈਜ਼ਰੀ ਇਹੀ ਹੈ ਕਿ ਸਾਰਿਆਂ ਨੂੰ ਲਵਾਉਣੀ ਚਾਹੀਦੀ ਆ, ਪਰ ਜੇ ਮੈਂਡੇਟ ਕਰਨਾ ਉਹ ਅਸੀਂ ਨਹੀਂ ਮੈਂਡੇਟ ਕਰਨਾ, ਉਹ ਤੁਸੀਂ ਆਪ ਉਹਨੂੰ ਸਕੂਲ ਬੋਰਡਸ ਜਿਹੜੇ ਆ ਉਹ ਆਪਣੇ ਸਟਾਫ ਨੂੰ ਆਪੇ ਮੈਂਡੇਟ ਕਰਨ ਕਿ ਮੈਂ ਵੈਕਸੀਨ ਸਟਾਫ ਨੂੰ ਲਵਾਈ ਹੋਣੀ ਜ਼ਰੂਰੀ ਆ। ਦੂਸਰੀ ਵੈਕਸੀਨ ਦੇ ਨਾਲ ਹੀ ਇੱਕ ਰਿਲੇਟਡ ਹੋਰ ਖਬਰ ਇਹ ਆ ਕਿ ਪਾਸਪੋਰਟ ਵੈਕਸੀਨ ਪਾਸਪੋਰਟਸ ਜਿਹੜੇ ਆ ਉਹ BC ਦੀ ਸਰਕਾਰ ਨੇ ਕਹੇ ਸੀ ਕਿ ਸਾਰਿਆਂ ਨੂੰ ਜਿਹੜੇ ਪਾਸਪੋਰਟ ਹੈ ਇਹ ਹੋਣੇ ਚਾਹੀਦੇ ਆ, ਔਰ ਖਾਸ ਕਰ ਜਦੋਂ ਤੁਸੀਂ ਕਿਸੇ ਰੈਸਟੋਰੈਂਟ ਵਗੈਰਾ ਦੇ ਵਿੱਚ ਖਾਣ ਜਾਂਦੇ ਹੋ ਬਾਹਰ ਜਾਂਦੇ ਹੋ ਉੱਥੇ ਵੈਕਸੀਨ ਪਾਸਪੋਰਟ ਜ਼ਰੂਰ ਤੁਹਾਡੇ ਕੋਲ ਹੋਣਾ ਚਾਹੀਦਾ। ਹੁਣ ਕੁਛ ਰੈਸਟੋਰੈਂਟਾਂ ਨੇ ਤਾਂ ਇਹ ਗੱਲ ਮੰਨ ਲਈ ਅਤੇ ਕਸਟਮਰਸ ਦਾ ਜਦੋਂ ਉਹ ਅੰਦਰ ਆਉਂਦੇ ਸੀ ਤਾਂ ਉਹਨਾਂ ਦਾ ਵੈਕਸੀਨ ਪਾਸਪੋਰਟ ਉਹ ਚੈੱਕ ਕਰਦੇ ਸੀਗੇ, ਪਰ ਕੁਛ ਰੈਸਟੋਰੈਂਟਸ ਨੇ ਇਸ ਜਿਹੜਾ ਐਡਵਾਈਜ਼ਰੀ ਦੀ ਉਲੰਘਣਾ ਵੀ ਕੀਤੀ, ਇਸ ਮੈਂਡੇਟ ਦੀ ਉਲੰਘਣਾ ਵੀ ਕੀਤੀ। ਔਰ ਇਹੋ ਜਿਹਾ ਇੱਕ ਰੈਸਟੋਰੈਂਟ ਜਿਹੜਾ ਹੋਪ ਦੇ ਵਿੱਚ ਸੀਗਾ ਜਿਹਨੇ ਵੈਕਸੀਨ ਪਾਸਪੋਰਟ ਆਪਣੇ ਕਸਟਮਰਾਂ ਦੇ ਨਹੀਂ ਚੈੱਕ ਕੀਤੇ ਉਹਦੇ ਖਿਲਾਫ਼ ਹੁਣ ਐਕਸ਼ਨ ਲਿਆ ਗਿਆ ਅਤੇ ਉਹਦਾ ਜਿਹੜਾ ਲਾਈਸੈਂਸ ਆ ਬਿਜ਼ਨਸ ਲਾਈਸੈਂਸ ਆ ਉਸ ਰੈਸਟੋਰੈਂਟ ਦਾ 6 ਮਹੀਨੇ ਵਾਸਤੇ ਉਹ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਆਪਣੇ ਕਸਟਮਰਸ ਦੀ ਜਿਹੜਾ ਵੈਕਸੀਨ ਕਾਰਡ ਆ ਉਹਨੂੰ ਚੈੱਕ ਨਹੀਂ ਕੀਤਾ। ਅਤੇ ਇਸ ਕਰਕੇ ਹੁਣ ਵੀ ਜਿਹੜੀ BC ਸਰਕਾਰ ਹੈ ਉਹ ਸਾਰੇ ਰੈਸਟੋਰੈਂਟ ਇੰਡਸਟਰੀ ਨੂੰ ਇਹੀ ਹਿਦਾਇਤਾਂ ਦੇ ਰਹੀ ਹੈ ਕਿ ਜਦੋਂ ਵੀ ਤੁਹਾਡਾ ਕਸਟਮਰ ਤੁਹਾਡੇ ਰੈਸਟੋਰੈਂਟ 'ਤੇ ਆਉਂਦਾ ਉਹਦਾ ਵੈਕਸੀਨ ਦਾ ਜਿਹੜਾ ਪਾਸਪੋਰਟ ਹੈ ਉਹ ਜ਼ਰੂਰ ਚੈੱਕ ਕੀਤਾ ਜਾਵੇ। ਸੋ ਹੁਣ ਅਸੀਂ ਲੈਂਦੇ ਹਾਂ ਇੱਕ ਛੋਟਾ ਜਿਹਾ ਕਮਰਸ਼ਲ ਬ੍ਰੇਕ, ਔਰ ਇਸ ਕਮਰਸ਼ਲ ਬ੍ਰੇਕ ਤੋਂ ਬਾਅਦ ਅਸੀਂ ਮੁੜ ਕੇ ਵਾਪਸ ਆਵਾਂਗੇ ਅਤੇ ਨਵਕਿਰਨ ਪੱਤੀ ਹੋਣਾ ਦੇ ਨਾਲ ਭਾਰਤ ਤੋਂ ਪੰਜਾਬ ਤੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉੱਥੋਂ ਦੀ ਤਾਜ਼ਾ ਖਬਰਸਾਰ ਜਾਣਾਂਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਦ ਹਰਜੀਤ ਗਿੱਲ ਸ਼ੋਅ ਦੇ ਵਿੱਚ, ਔਰ ਹੁਣ ਵੇਲਾ ਹੋ ਗਿਆ ਹੈ ਸਾਡੇ ਭਾਰਤ ਤੋਂ ਪੰਜਾਬ ਤੋਂ ਸਾਡੇ ਜਿਹੜੇ ਐਸੋਸੀਏਟ ਨੇ ਸਾਡੇ ਰਿਪੋਰਟਰ ਨੇ ਸਰਦਾਰ ਨਵਕਿਰਨ ਸਿੰਘ ਪੱਤੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਤੋਂ ਅਸੀਂ ਭਾਰਤ ਦੀ ਖਬਰਸਾਰ ਲਵਾਂਗੇ। ਨਵਕਿਰਨ ਪੱਤੀ ਜੀ, GINU ਪ੍ਰੋਗਰਾਮ ਦੇ ਵਿੱਚ ਕੀ ਖਬਰਸਾਰ ਹੈ ਜੀ? ਭਾਰਤ ਦੇ ਵਿੱਚ ਕਿਵੇਂ ਸਭ ਠੀਕ ਠਾਕ ਚੱਲ ਰਿਹਾ ਜੀ? ਜੀ ਸੰਧੂ ਸਾਹਿਬ, ਵਾਕਈ ਪੰਜਾਬ ਦੇ ਵਿੱਚ ਠੀਕ ਹੈ ਜੀ, ਸਭ ਮਾਹੌਲ ਵੀ ਠੀਕ ਹੈ। ਹੁਣ ਤਾਂ ਗਰਮੀ ਵੀ ਹੈ ਜਿਹੜੀ ਉਹ ਘੱਟ ਰਹੀ ਹੈ ਔਰ ਠੰਡ ਦੇ ਮੌਸਮ ਆ ਜਿਹੜਾ ਉਹ ਆ ਰਿਹਾ ਹੈਗਾ। ਜੇ ਦੇਸੀ ਮਹੀਨਿਆਂ ਦੀ ਗੱਲ ਕਰਨੀ ਹੋਵੇ ਤਾਂ ਅੱਸੂ ਦਾ ਮਹੀਨਾ ਜਿਹੜਾ ਅੱਧ ਤੋਂ ਟੱਪ ਗਿਆ ਔਰ ਅੱਧ ਤੋਂ ਜਦੋਂ
ਦੇਸੀ ਮਹੀਨਾ ਸੂ ਦਾ ਟੱਪਦਾ ਤਾਂ ਉਸ ਤੋਂ ਬਾਅਦ ਦੁਸਹਿਰੇ ਦਾ ਦੀਵਾਲੀਆਂ ਦਾ ਤਿਉਹਾਰਾਂ ਦੇ ਦਿਨ ਨੇ ਜਿਹੜੇ ਉਹ ਸ਼ੁਰੂ ਹੁੰਦੇ ਨੇ ਤੇ ਇਹਨਾਂ ਦਿਨਾਂ ਦੇ ਦੌਰਾਨ ਮੌਸਮ ਬਿਲਕੁਲ ਠੀਕ ਹੋ ਜਾਂਦਾ ਜੀ ਮੌਸਮ ਆਵਾਜ਼ਾਂ ਮਾਰ ਰਿਹਾ ਜੀ ਕੋਰੋਨਾ ਕਰਕੇ ਪ੍ਰਵਾਸੀ ਪੰਜਾਬੀ ਘੱਟ ਆ ਰਹੇ ਨੇ ਅਦਰਵਾਈਜ਼ ਤਾਂ ਇਹਨਾਂ ਦਿਨਾਂ ਚ ਆਮਦ ਸ਼ੁਰੂ ਹੋ ਜਾਂਦੀ ਹੈ ਸਭ ਠੀਕ ਠਾਕ ਮੌਸਮ ਹੈਗਾ ਜੀ ਜੀ ਅੱਛਾ ਸਭ ਤੋਂ ਪਹਿਲਾਂ ਪਤੀ ਸਾਹਿਬ ਅਸੀਂ ਗੱਲ ਕਰੀਏ ਜਿਹੜੀ ਸਰਕਾਰੀ ਏਅਰਲਾਈਨ ਆ ਭਾਰਤ ਦੀ ਏਅਰ ਇੰਡੀਆ ਇਹਨੂੰ ਹੁਣ ਵੇਚ ਛੱਡਿਆ ਇਹਨਾਂ ਨੇ ਔਰ ਵੇਚਿਆ ਵੀ ਉਸੇ ਬੰਦੇ ਨੂੰ ਆ ਜਿੱਥੋਂ ਤਕਰੀਬਨ 50 ਸਾਲ ਪਹਿਲਾਂ ਇਹਨਾਂ ਨੇ ਖਰੀਦੀ ਸੀਗੀ ਸਰਕਾਰ ਨੇ ਇਹ ਕੀ ਮਾਮਲਾ ਹੈ ਜੀ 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 ਸੰਧੂ ਸਾਹਿਬ ਦੇਖੋ ਇਹ ਸਾਡੇ ਜਿਹੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ ਉਹ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਇਹ ਬੜਾ ਡਾਇਲੋਗ ਮਸ਼ਹੂਰ ਹੋਇਆ ਸੀ ਜੀ ਨਾ ਖਾਊਂਗਾ ਨਾ ਖਾਣੇ ਦੂੰਗਾ ਆਪ ਤਾਂ ਪਤਾ ਨੀ ਉਹਨੇ ਨੇ ਖਾਧਾ ਕਿ ਨਹੀਂ ਖਾਧਾ ਲੇਕਿਨ ਖਵਾ ਬਹੁਤ ਨੂੰ ਦਿੱਤਾ ਕੁਛ ਛੱਡਿਆ ਹੀ ਨਹੀਂ ਦੇਖੋ ਜੀ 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 ਪ੍ਰਾਈਵੇਟਾਈਜੇਸ਼ਨ ਇੰਨੇ ਕੁਦਰ ਤਰੀਕੇ ਦੇ ਨਾਲ ਲਾਗੂ ਕੀਤੀ ਗਈ ਉਂਝ ਤਾਂ 1990 ਤੋਂ ਸ਼ੁਰੂ ਹੋਈ ਹੈ ਜਦੋਂ ਤੋਂ LPG ਜਿਹੜੀ ਇਹ ਗਲੋਬਲਾਈਜੇਸ਼ਨ ਪ੍ਰਾਈਵੇਟਾਈਜੇਸ਼ਨ ਲਿਵਲਾਈਜੇਸ਼ਨ ਦੀਆਂ ਜਿਹੜੀਆਂ ਪਾਲਿਸੀਜ਼ ਆਈਆਂ ਉਹਨਾਂ ਪਾਲਿਸੀ ਤੋਂ ਸ਼ੁਰੂ ਹੋਈ ਇਹ ਕਹਾਣੀ ਹੁਣ ਕੁਦਰ ਤਰੀਕੇ ਦੇ ਨਾਲ ਲਾਗੂ ਕੀਤੀ ਜਾ ਰਹੀ ਆ ਖੇਤੀ ਖੇਤਰ ਚ ਅੰਬਾਨੀਆਂ ਅਡਾਨੀਆਂ ਨੂੰ ਵਾੜਿਆ ਜਾ ਰਿਹਾ ਰੇਲਵੇ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਏਅਰ ਇੰਡੀਆ ਜਿਹੜੀ ਉਹ 18,000 ਕਰੋੜ ਰੁਪਏ ਦੇ ਵਿੱਚ ਟਾਟਾ ਨੂੰ ਵੇਚ ਦਿੱਤੀ ਆ ਟਾਟਾ ਐਂਡ ਸੰਜ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਇਹ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ ਇਹਨੂੰ ਸਰਕਾਰੀਕਰਨ ਕਰ ਦਿੱਤਾ ਗਿਆ ਸੀਗਾ ਉਦੋਂ ਰੂਸ ਦਾ ਵੀ ਕੁਛ ਪ੍ਰਭਾਵ ਜਿਹੜਾ ਨਜ਼ਰ ਆ ਰਿਹਾ ਸੀ ਲੇਕਿਨ ਚਾਹੀਦਾ ਵੀ ਇਹੀ ਹੈ ਜੀ ਕਿ ਚੀਜ਼ਾਂ ਸਰਕਾਰੀ ਹੋਣ ਜੇ ਆਮਦਨ ਹੋਣੀ ਆ ਸਰਕਾਰ ਨੂੰ ਹੋਵੇ ਤਾਂ ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਨੂੰ ਹੁਣ ਇਹ ਲਿਜਾ ਰਹੇ ਨੇ ਤੁਸੀਂ ਇਹ ਦੇਖੋ ਕਿ ਜਿਹੜੀ ਕੰਪਨੀ ਇਹ ਦੱਸਿਆ ਜਾ ਰਿਹਾ ਕਿ ਲਗਾਤਾਰ ਘਾਟੇ 'ਚ ਜਾ ਰਹੀ ਆ ਤਾਂ ਉਹ ਕੰਪਨੀ ਨੂੰ ਕੋਈ ਖਰੀਦ ਕਿਉਂ ਰਿਹਾ ਇਹਦਾ ਮਤਲਬ ਆ ਜਾਣ ਬੁੱਝ ਕੇ ਘਾਟੇ 'ਚ ਲਿਜਾਈ ਗਈ ਹੈ ਤੇ ਉਸ ਕੰਪਨੀ ਨੂੰ ਜਿਹੜੀ ਕੰਪਨੀ ਨੂੰ ਸਰਕਾਰਾਂ ਘਾਟੇ 'ਚੋਂ ਨਹੀਂ ਕੱਢ ਸਕੀਆਂ ਉਹਨੂੰ ਇੱਕ ਪ੍ਰਾਈਵੇਟ ਕੰਪਨੀ ਕਿਵੇਂ ਘਾਟੇ 'ਚੋਂ ਕੱਢ ਦੂ ਜੇ ਉਹਨੇ ਚੀਜ਼ ਦੇਖਣੀ ਹੋਵੇ ਕਿਉਂਕਿ ਆਮ ਤੌਰ ਦੇ ਉੱਤੇ ਜੇ ਆਪਾਂ ਮੈਥ ਦੇ ਸਵਾਲ ਦੇਖੀਏ ਗਣਿਤ ਦੇ ਸਵਾਲ ਦੇਖੀਏ ਤਾਂ ਉਹ ਇਸ ਰੂਪ ਦੇ ਵਿੱਚ ਹੀ ਹੋਣਗੇ ਨਾ ਕਿ ਇੱਕ ਕੰਪਨੀ ਘਾਟੇ 'ਚ ਜਾ ਰਹੀ ਆ ਉਹਦੇ ਤੇ ਕਿਉਂ ਕੋਈ 18,000 ਕਰੋੜ ਲਾਊਗਾ ਜੇ ਉਹ ਲਾਊਗਾ ਤਾਂ ਇਹਦਾ ਮਤਲਬ ਆ ਕਿ ਜਾਣ ਬੁੱਝ ਕੇ ਉਹਨੂੰ ਪਹਿਲਾਂ ਘਾਟੇ 'ਚ ਦਿਖਾਇਆ ਗਿਆ ਕਿਉਂਕਿ ਇਹਨਾਂ ਨੇ ਜਦੋਂ ਸੜਕਾਂ ਦੇ ਉੱਤੇ ਵੀ ਟੋਲ ਪਲਾਜ਼ੇ ਲਾਏ ਜੇ ਆਪਾਂ ਚੀਜ਼ ਨੂੰ ਇਸ ਰੂਪ ਦੇ ਵਿੱਚ ਦੇਖੀਏ ਤਾਂ ਪਹਿਲਾਂ ਜਿਹੜੀਆਂ ਸੜਕਾਂ ਟੁੱਟੀਆਂ ਉਹਨਾਂ ਨੂੰ ਸੰਵਾਰਿਆ ਨਹੀਂ ਗਿਆ ਸੜਕਾਂ 'ਚ ਵੱਡੇ ਵੱਡੇ ਟੋਏ ਪਏ ਔਰ ਉਹਨਾਂ ਨੂੰ ਸੰਵਾਰਿਆ ਨਹੀਂ ਗਿਆ ਜਦੋਂ ਉੱਥੇ ਐਕਸੀਡੈਂਟ ਹੋਏ ਜਦੋਂ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਲੋਕ ਲੰਘਣੇ ਔਖੇ ਹੋ ਗਏ ਤਾਂ ਇਹਨਾਂ ਨੇ ਲੋਕਾਂ ਤੋਂ ਕਹਾਉਣਾ ਸ਼ੁਰੂ ਕੀਤਾ ਕਿ ਇਦੋਂ ਤਾਂ ਯਾਰ ਪ੍ਰਾਈਵੇਟ ਹੋ ਜੇ ਇਦੋਂ ਤਾਂ ਇੱਥੇ ਟੋਲ ਲੱਗ ਜੇ 4 ਰੁਪਏ ਜੇਬ 'ਚੋਂ ਵਗ ਜਾਣ ਲੇਕਿਨ ਸੜਕ ਬਣ ਜੇ ਉਸ ਤੋਂ ਬਾਅਦ ਟੋਲ ਪਲਾਜ਼ੇ ਲੱਗੇ ਤੇ ਉਹੀ ਸੜਕਾਂ ਨੇ ਜਿਹੜੀਆਂ ਉਹਨਾਂ ਸੜਕਾਂ ਤੋਂ ਪ੍ਰਾਈਵੇਟ ਕੰਪਨੀਆਂ ਨੋਰ ਚੁਗਣ ਲੱਗ ਗਈਆਂ ਤੇ ਇਹੀ ਕੁਛ ਏਅਰ ਇੰਡੀਆ ਦਾ ਜਿਹੜਾ ਉਹ ਹੋ ਰਿਹਾ ਗਾ ਏਅਰ ਇੰਡੀਆ ਹੁਣ ਦਾਸ ਜੀ ਵਿਰੋਧੀ ਧਿਰਾਂ ਦਾ ਕੋਈ ਕੋਈ ਪ੍ਰਤੀਕਰਮ ਨਹੀਂ ਆਇਆ ਉਹ ਕੀ ਮੂੰਹ ਦੇ ਵਿੱਚ ਕੀ ਕਪੜਾ ਠੂਸ ਕੇ ਬੈਠੀਆਂ ਜੀ ਜੀ ਦੇਖੋ ਭਾਰਤ ਦੀ ਸਥਿਤੀ ਵੀ ਇਹ ਹੈ ਕਿ ਇੱਥੇ ਕਮਜ਼ੋਰ ਵਿਰੋਧੀ ਧਿਰ ਹੈ ਅੱਜ ਪ੍ਰਸ਼ਾਂਤ ਕਿਸ਼ੋਰ ਨੇ ਵੀ ਪ੍ਰਸ਼ਾਂਤ ਕਿਸ਼ੋਰ ਬਾਰੇ ਕਿਹਾ ਜਾਂਦਾ ਸੀ ਕਿ ਉਹ ਕਾਂਗਰਸ 'ਚ ਜਾ ਰਿਹਾ ਲੇਕਿਨ ਅੱਜ ਉਹਨੇ ਕਾਂਗਰਸ ਬਾਰੇ ਕਮੈਂਟ ਕੀਤਾ ਕਿ ਕਾਂਗਰਸ ਪਾਰਟੀ ਅੰਦਰੂਨੀ ਸਮੱਸਿਆਵਾਂ 'ਚ ਇੰਨੀ ਉਲਝੀ ਹੋਈ ਹੈ ਤੋਂ ਆਸ ਨਾ ਕਰੋ ਦੈਟ ਮੀਨਸ ਕਿ ਪ੍ਰਸ਼ਾਂਤ ਕਿਸ਼ੋਰ ਵੀ ਨਹੀਂ ਜਾ ਰਿਹਾ ਔਰ ਕਾਂਗਰਸ ਪਾਰਟੀ ਵੀ ਵਿਰੋਧ ਆ ਜਿਹੜਾ ਉਹ ਨਹੀਂ ਕਰ ਪਾ ਰਹੀ ਜਿੰਨਾ ਉਹਨਾਂ ਨੂੰ ਵਿਰੋਧ ਕਰਨਾ ਬਣਦਾ ਹੈ ਜਿੰਨੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੇਂਦਰ ਸਰਕਾਰ ਨੂੰ ਘੇਰਨਾ ਬਣਦਾ ਤੁਸੀਂ ਦੇਖੋ ਕਿ ਦੇਸ਼ ਦੀ ਇੱਕ ਸਰਕਾਰੀ ਸੰਸਥਾ ਏਅਰ ਇੰਡੀਆ ਜਿਹੜੀ ਹੈ ਉਹ ਇੱਕ ਟਾਟਾ ਦੀ ਪ੍ਰਾਈਵੇਟ ਕੰਪਨੀ ਨੂੰ ਵੇਚ ਦਿੱਤੀ ਆ ਔਰ ਦੱਸਿਆ ਇਹ ਜਾਂਦਾ ਗਾ ਕਿ ਏਅਰ ਇੰਡੀਆ ਦੇ ਉੱਤੇ ਅਗਸਤ 2021 ਤੱਕ ਕੁੱਲ 61,562 ਕਰੋੜ ਰੁਪਏ ਦਾ ਕਰਜ਼ਾ ਗਾ ਔਰ ਇਹਦੇ 'ਚ ਬੋਲੀ ਲਾਉਣ ਵਾਲੇ ਨੂੰ 15,300 ਕਰੋੜ ਦੇ ਕਰਜ਼ੇ ਦਾ ਬੋਝ ਆ ਜਿਹੜਾ ਉਹ ਸਹਿਣਾ ਪਊਗਾ ਔਰ ਪ੍ਰਾਈਵੇਟਾਈਜੇਸ਼ਨ ਤੋਂ ਬਾਅਦ 46,262 ਕਰੋੜ ਰੁਪਏ ਦਾ ਕਰਜ਼ਾ ਜੋ ਸਰਕਾਰ ਕੋਲ ਬਚੇਗਾ ਇਹ ਕਰਜ਼ਾ ਏਅਰ ਇੰਡੀਆ ਦੀ ਜਾਇਦਾਦ ਰੱਖਣ ਵਾਲੀ ਕੰਪਨੀ ਆ ਜਿਹੜੀ ਉਹਦੇ ਕੋਲੇ ਚਲਿਆ ਜਾਊਗਾ ਔਰ ਟਾਟਾ ਵਾਲਿਆਂ ਨੇ ਅੱਜ ਕਿਹਾ ਕਿ ਵੈਲਕਮ ਬੈਕ ਏਅਰ ਇੰਡੀਆ ਉਹਨਾਂ ਨੇ ਕਿਹਾ ਬਹੁਤ ਖੁਸ਼ੀ ਦਾ ਦਿਨ ਹੈ ਲੇਕਿਨ ਭਾਰਤ ਲਈ ਇਹ ਖੁਸ਼ੀ ਦਾ ਦਿਨ ਨਹੀਂ ਹੈ ਭਾਰਤ ਲਈ ਇਹ ਦਿਨ ਕਿਸੇ ਵੀ ਤਰੀਕੇ ਦੇ ਨਾਲ ਮਨਾਇਆ ਨਹੀਂ ਜਾ ਸਕਦਾ ਸੈਲੀਬ੍ਰੇਟ ਨਹੀਂ ਕੀਤਾ ਜਾ ਸਕਦਾ ਭਾਰਤ ਦੀ ਇੱਕ ਸਰਕਾਰੀ ਸੰਸਥਾ ਉਹਨੂੰ ਪਹਿਲਾਂ ਘਾਟੇ 'ਚ ਦਿਖਾ ਕੇ ਇੱਕ ਪ੍ਰਾਈਵੇਟ ਫਰਮ ਨੂੰ ਵੇਚ ਦਿੱਤਾ ਗਿਆ ਗਾ ਇਹਦੇ 'ਚ ਪ੍ਰਾਈਵੇਟ ਕੰਪਨੀ ਦੇ ਹੱਥ ਮਜ਼ਬੂਤ ਕਰ ਦਿੱਤੇ ਗਏ ਆ ਲੇਕਿਨ ਸਾਡੇ ਦੇਸ਼ ਦੇ ਹੱਥ ਨੇ ਜਿਹੜੇ ਉਹ ਮਜ਼ਬੂਤ ਨਹੀਂ ਹੋ ਪਾਏ ਜੀ ਪਤੀ ਸਾਹਿਬ ਤੁਸੀਂ ਸਾਡੇ ਨਾਲ ਇੱਦਾਂ ਹੀ ਬਣੇ ਰਹਿਣਾ ਅਸੀਂ ਤੁਹਾਡੇ ਤੋਂ ਹੋਰ ਡਿਟੇਲ ਲਵਾਂਗੇ ਸਰਸਾ ਸਾਹਿਬ ਦੀ ਵੀ ਖਬਰ ਤੁਹਾਡੇ ਕੋਲ ਹੈਗੀ ਆ ਉਹ ਵੀ ਤੁਹਾਡੇ ਤੋਂ ਲੈਂਦੇ ਹਾਂ ਫਿਲਹਾਲ ਖਬਰ ਇੱਥੇ ਸਾਡਾ ਲੋਕਲ ਖਬਰਾਂ ਦਾ ਜਿਹੜਾ ਬੁਲੇਟਿਨ ਆ ਉਹਦਾ ਸਮਾਂ ਹੋ ਗਿਆ ਸੋ ਇੱਦਾਂ ਹੀ ਸਾਡੇ ਨਾਲ ਹੋਲਡ 'ਤੇ ਰਹਿਣਾ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ ਸੋ ਹੁਣ ਸਾਡੇ ਨਾਲ ਇਸ ਵੇਲੇ
ਸਾਡਾ ਸਮਾਂ ਹੋ ਗਿਆ ਜੀ ਖਬਰਾਂ ਦਾ, ਸੋ ਖਬਰਾਂ ਸੁਣਦੇ ਔਰ ਖਬਰਾਂ ਤੋਂ ਮੁੜ ਕੇ ਆ ਕੇ ਬਾਅਦ ਅਸੀਂ ਨਵਕਿਰਨ ਪੱਤੀ ਹੋਣਾਂ ਦੇ ਨਾਲ ਇਹ ਗੱਲਬਾਤ ਜਾਰੀ ਰੱਖਾਂਗੇ। ਵੈਲਕਮ ਬੈਕ ਟੂ ਦ ਹਰਜੀਤ ਗਿੱਲ ਸ਼ੋ। ਅਸੀਂ ਗੱਲਬਾਤ ਕਰ ਰਹੇ ਹਾਂ ਸਾਡੇ ਭਾਰਤ ਤੋਂ ਸਾਡੇ ਸਹਿਯੋਗੀ ਜਿਹੜੇ ਨਵਕਿਰਨ ਪੱਤੀ ਉਹਨਾਂ ਦੇ ਨਾਲ। ਔਰ ਪੱਤੀ ਸਾਹਿਬ, ਹੁਣ ਸਾਨੂੰ ਇਹ ਗੱਲ ਦੱਸੋ ਵੀ ਜਿਹੜੇ ਸਰਸਾ ਸਾਧ ਨੇ ਗੁਰਮੀਤ ਰਾਮ ਰਹੀਮ ਸਿੰਘ, ਇਹਨਾਂ 'ਤੇ ਬਲਾਤਕਾਰ ਦੇ ਦੋਸ਼ਾਂ ਦੇ ਹੇਠ ਜਿਹੜੀ ਇਹ ਸਜ਼ਾ ਤਾਂ ਕੱਟ ਰਹੇ ਸੀ ਆਲਰੇਡੀ, ਹੁਣ ਨਵੀਂ ਡਿਵੈਲਪਮੈਂਟ ਹੋਈ ਆ ਵੀ ਮਰਡਰ ਕੇਸ ਦੇ ਵਿੱਚ ਵੀ ਇਹਨਾਂ 'ਤੇ ਜਿਹੜੀ ਆ ਇਹਨਾਂ ਨੂੰ ਸਜ਼ਾ ਹੋ ਗਈ ਆ। ਜੀ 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 ਸਹਰਾਲ ਸੰਧੂ ਜੀ, ਦੇਖੋ ਇਹ ਨਾ ਕੇਸ ਬੜਾ ਗੰਭੀਰ ਹੈ। ਦੋ ਕੇਸਾਂ ਦੇ ਵਿੱਚ ਸਜ਼ਾ ਆਲਰੇਡੀ ਕੱਟ ਰਹੇ ਨੇ, ਇੱਕ ਤਾਂ ਸਾਧਵੀਆਂ ਨਾਲ ਬਲਾਤਕਾਰ ਦਾ ਮਾਮਲਾ ਤੇ ਦੂਸਰਾ ਮਾਮਲਾ ਜਿਹੜਾ ਪੱਤਰਕਾਰ ਛੱਤਪਤੀ ਦੀ ਹੱਤਿਆ ਦਾ ਮਾਮਲਾ। ਹੁਣ ਜਿਹੜਾ ਤੀਜੇ ਮਸਲੇ ਦੇ ਵਿੱਚ ਇਹ ਅੱਜ ਦੋਸ਼ੀ ਕਰਾਰ ਦਿੱਤੇ ਗਏ ਨੇ, ਉਹ ਮਸਲਾ ਹੈਗਾ ਡੇਰੇ ਦੇ ਸਾਬਕਾ ਮੈਨੇਜਰ ਰਣਜੀਤ ਸਿੰਘ ਦੇ ਕਤਲ ਦਾ ਮਾਮਲਾ। ਦਰਅਸਲ ਇਹ ਮਸਲਾ ਨਾ ਬੜਾ ਗੰਭੀਰ ਹੈ। ਰਣਜੀਤ ਸਿੰਘ ਹਰਿਆਣਾ ਦੇ ਇੱਕ ਸਰਦੇਪੁਰ ਦੇ ਘਰ ਦਾ ਜਿਹੜਾ ਮੁੰਡਾ ਸੀਗਾ, ਔਰ ਉਹ ਡੇਰੇ ਦਾ ਬਹੁਤ ਭਗਤ ਸੀ, ਡੇਰੇ ਦਾ ਪੈਰੋਕਾਰ ਸੀਗਾ, ਕਿਉਂਕਿ ਮੈਂ ਮਸਲੇ ਨੂੰ ਬੜਾ ਨੇੜਿਓਂ ਦੇਖਿਆ ਜੀ ਸੰਧੂ ਸਾਹਿਬ। ਔਰ ਰਣਜੀਤ ਸਿੰਘ ਆਪ ਵੀ ਡੇਰੇ ਚ ਜਾਂਦਾ ਸੀ, ਉਹਦੀਆਂ ਭੈਣਾਂ ਵੀ ਡੇਰੇ ਦੇ ਵਿੱਚ ਜਾਂਦੀਆਂ ਸੀਗੀਆਂ। ਅੱਛਾ ਜੀ। ਤਾਂ ਉਸ ਤੋਂ ਬਾਅਦ ਮਸਲਾ ਇਹ ਚੱਲਿਆ ਕਿ ਜਿਸ ਲੜਕੀ ਨੇ ਇਹ ਚਿੱਠੀ ਲਿਖੀ, ਜਿਸ ਤੋਂ ਬਾਅਦ ਇਹ ਪੂਰੇ ਦਾ ਪੂਰਾ ਮਸਲਾ ਖੁੱਲਿਆ ਡੇਰਾ ਮੁਖੀ ਦੇ ਖਿਲਾਫ, ਉਹ ਚਿੱਠੀ ਅਖਬਾਰਾਂ ਨੂੰ ਵੀ ਗਈ, ਇੱਕ ਪੰਜਾਬੀ ਦਾ ਅਖਬਾਰ ਨੇ ਛਾਪੀ ਵੀ, ਉਸ ਤੋਂ ਬਾਅਦ ਚੀਫ ਜਸਟਿਸ ਨੂੰ ਵੀ ਗਈ, ਵੱਖ ਵੱਖ ਸੰਸਥਾਵਾਂ ਨੂੰ ਵੀ ਗਈ, ਮੀਡੀਆ ਹਾਊਸ ਨੂੰ ਵੀ ਗਈ। ਡੇਰੇ ਵਾਲਿਆਂ ਨੂੰ ਸ਼ੱਕ ਹੋਇਆ ਕਿ ਉਹ ਚਿੱਠੀ ਰਣਜੀਤ ਨੇ ਲਿਖਾਈ ਆ, ਔਰ ਉਹਦੀ ਭੈਣ ਦਾ ਮਸਲਾ ਗਾ। ਸੋ ਇਹ ਮਸਲੇ ਤੋਂ ਬਾਅਦ, ਕਿਉਂਕਿ ਰਣਜੀਤ ਜਿਸ ਪਿੰਡ ਦਾ ਸੀ, ਉਸ ਪਿੰਡ ਦੇ ਵਿੱਚ ਇੱਕ ਮਾਸਟਰ ਜੋਬ ਕਰਦੇ ਸੀ, ਤਰਕਸ਼ੀਲ ਸੁਸਾਇਟੀ ਦੇ ਨਾਲ ਉਹ ਜੁੜੇ ਹੋਏ ਸੀ, ਰਣਜੀਤ ਉਹਨਾਂ ਦੇ ਨਾਲ ਮਿਲਦਾ ਜੁਲਦਾ ਸੀਗਾ। ਇਹਨਾਂ ਨੇ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਜਿਹੜਾ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਡੇਰੇ ਵਾਲਿਆਂ ਨੇ। ਉਸ ਤੋਂ ਬਾਅਦ ਉਹ ਚਿੱਠੀ ਮੇਰੇ ਮਿੱਤਰ ਨੇ ਰਾਜਾ ਰਾਮ ਉਹਨਾਂ ਕੋਲ ਚਲੀ ਗਈ, ਉਹ ਵੀ ਹਰਿਆਣਾ ਦੇ ਵਿੱਚ ਅਧਿਆਪਕ ਸੀਗੇ, ਮਾਸਟਰ ਦੀ ਜੋਬ ਕਰਦੇ ਸੀਗੇ, ਤਾਂ ਉਹਨਾਂ ਕੋਲ ਚਲੀ ਗਈ। ਉਹਨਾਂ ਨੂੰ ਇਹਨਾਂ ਨੇ ਕੁੱਟਿਆ ਫੜ ਕੇ, ਰਾਜਾ ਰਾਮ ਨੂੰ ਅਟੈਕ ਵੀ ਕੀਤਾ ਰਾਜਾ ਰਾਮ ਦੇ ਉੱਤੇ। ਉਸ ਤੋਂ ਬਾਅਦ ਇਹ ਚਿੱਠੀ ਆ ਜਿਹੜੀ ਉਹ ਅੱਗੇ ਵਾਇਰਲ ਹੁੰਦੀ ਹੈ, ਤਾਂ ਇਹਨਾਂ ਨੂੰ ਇਹ ਸ਼ੱਕ ਸੀ ਕਿ ਸਾਰਾ ਮਸਲਾ ਜਿਹੜਾ ਉਹ ਰਣਜੀਤ ਨੇ ਕਰਤਾ ਧਰਤਾ ਗਾ। ਇਸ ਤੋਂ ਬਾਅਦ ਰਣਜੀਤ ਦੀ ਹੱਤਿਆ ਹੁੰਦੀ ਆ, ਔਰ ਰਣਜੀਤ ਦੀ ਹੱਤਿਆ ਦੇ ਦੋਸ਼ ਦੇ ਵਿੱਚ ਹੁਣ ਪੰਜ ਜਾਣੇ ਨੇ ਜਿਹੜੇ ਉਹ ਦੋਸ਼ੀ ਕਰਾਰ ਦਿੱਤੇ ਗਏ ਨੇ, ਜਿਹਨਾਂ ਦੇ ਵਿੱਚੋਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਹੈ, ਤੇ ਇਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਕ੍ਰਿਸ਼ਨ ਲਾਲ, ਅਵਤਾਰ ਸਿੰਘ, ਸਬਦਿਲ ਤੇ ਜਸਵੀਰ ਸਿੰਘ, ਇਹਨਾਂ ਨੂੰ ਜਿਹੜਾ ਧਾਰਾ 302 ਤਹਿਤ ਦੋਸ਼ੀ ਮੰਨਿਆ ਗਿਆ, 12 ਅਕਤੂਬਰ ਨੂੰ ਸਵੇਰੇ 10 ਵਜੇ ਜਿਹੜੀ ਸਜ਼ਾ ਗਈ ਉਹ ਸੁਣਾਈ ਜਾਊ। ਇਸ ਮਾਮਲੇ 'ਚ ਚਲਾਣ ਆ ਜਿਹੜਾ 2007 'ਚ ਪੇਸ਼ ਹੋਇਆ, ਕਿਉਂਕਿ ਦੂਜੇ ਕੇਸਾਂ ਦੀ ਸੁਣਵਾਈ ਵੀ ਨਾਲੋਂ ਨਾਲ ਚੱਲ ਰਹੀ ਸੀ, ਇਸ ਲਈ ਇਹਦਾ ਫੈਸਲਾ ਗਾ ਜਿਹੜਾ ਉਹ ਅੱਜ ਕੀਤਾ ਗਿਆ ਗਾ। ਔਰ ਸੁਰੱਖਿਆ ਕਾਰਨਾਂ ਕਰਕੇ ਸੰਭਾਵਨਾ ਇਹੀ ਆ ਕਿ ਰਾਮ ਰਹੀਮ ਨੂੰ ਸਜ਼ਾ ਗਈ ਜਿਹੜੀ 12 ਅਕਤੂਬਰ ਨੂੰ ਕਿੰਨੀ ਹੋਣੀ ਆ, ਕਿਉਂਕਿ ਸਜ਼ਾ ਤਾਂ ਇਹਨੂੰ ਹੋਣੀ ਹੋਣੀ ਆ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ, ਲੇਕਿਨ ਹੋਣੀ ਕਿੰਨੀ ਆ ਇਹ 12 ਅਕਤੂਬਰ ਨੂੰ ਸੁਣਾਇਆ ਜਾਊਗਾ। ਔਰ ਉਸ ਦਿਨ ਵੀਡੀਓ ਕਾਨਫਰੰਸ ਜ਼ਰੀਏ ਜਿਹੜੀ ਇਹਨੂੰ ਸਜ਼ਾ ਗਈ ਲੱਗਦਾ ਗਾ ਕਿ ਉਹ ਸੁਣਾਈ ਜਾਊਗੀ, ਜਦਕਿ 3 ਦੂਜੇ ਜਿਹੜੇ ਇਸ ਕੇਸ ਦੇ ਮੁਲਜ਼ਮ ਨੇ, ਅਵਤਾਰ ਸਿੰਘ, ਸਬਦਿਲ ਤੇ ਜਸਵੀਰ ਸਿੰਘ, ਉਹ ਅਦਾਲਤ ਦੇ ਵਿੱਚ ਅੱਜ ਵੀ ਹਾਜ਼ਰ ਸੀਗੇ ਔਰ ਹਿਰਾਸਤ ਦੇ ਵਿੱਚ ਉਹਨਾਂ ਨੂੰ ਲੈ ਲਿਆ ਗਿਆ ਗਾ। ਜੀ ਅੱਛਾ ਨਵਕਿਰਨ ਪੱਤੀ ਜੀ, ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਨੂੰ ਅੱਗੇ ਕੰਟੀਨਿਊ ਕਰੀਏ, ਥੋੜ੍ਹਾ ਜਿਹਾ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਥੋੜ੍ਹਾ ਜਿਹਾ ਤੁਸੀਂ ਆਪਦੀ ਲੋਕੇਸ਼ਨ ਅੱਗੇ ਪਿੱਛੇ ਕਰਕੇ ਦੇਖੋ, ਥੋੜ੍ਹਾ ਜਿਹਾ ਫੋਨ ਦੇ ਵਿੱਚ ਡਿਸਟਰਬੈਂਸ ਆ ਰਹੀ ਹੈ। ਇਸ ਤੋਂ ਬਾਅਦ ਲਖੀਮਪੁਰ ਖੇੜੀ ਜਿਹੜਾ ਕਾਂਡ ਹੋਇਆ, ਉਸ ਦੇ ਵਿੱਚ ਬੜੀ ਜਿਹੜੇ ਕਹਿ ਸਕਦੇ ਹਾਂ ਵੀ ਪ੍ਰੈਸ਼ਰ ਬਣਿਆ ਹੋਇਆ ਗੌਰਮੈਂਟ ਦੇ ਉੱਤੇ ਕਿ ਤੁਸੀਂ ਮੰਤਰੀ ਅਤੇ ਉਹਦੇ ਮੁੰਡੇ ਨੂੰ ਫੜੋ। ਹੁਣ ਸੁਣਨ ਦੇ ਵਿੱਚ ਗੱਲ ਇਹ ਵੀ ਆ ਰਹੀ ਆ ਵੀ ਸ਼ਾਇਦ ਹੋ ਸਕਦਾ ਵੀ ਉਹ ਨੇਪਾਲ ਭੱਜ ਗਏ ਹੋਣ, ਕਿਉਂ ਉੱਥੇ ਕਿਹੜਾ ਕੋਈ ਬਾਰਡਰ 'ਤੇ ਪੁਲਿਸ ਖੜ੍ਹੀ ਆ ਉਹਨਾਂ ਦੀ, ਕੋਈ ਵੀ ਬੰਦਾ ਪੈਦਲ ਤੁਰ ਕੇ ਵੀ ਪਾਰ ਕਰ ਸਕਦਾ ਉਸ ਬਾਰਡਰ ਨੂੰ। ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਕੋਈ ਦਿਖਾਇਆ ਗਿਆ, ਕੋਈ ਉਹਨਾਂ ਨੇ ਕੋਈ ਉਦੋਂ ਹੀ ਉੱਪਰੋਂ ਹੀ ਕੋਈ ਕਾਰਵਾਈ ਕਰਕੇ ਦਿਖਾਈ ਹੈ, ਜਾਂ ਕੋਈ ਮੈਂ ਸੁਣ ਰਿਹਾ ਸੀ, ਪੜ੍ਹ ਰਿਹਾ ਸੀ ਕਿ ਕੋਰਟ ਨੇ ਵੀ ਝਾੜ ਪਾਈ ਹੈ ਸਰਕਾਰ ਨੂੰ ਔਰ ਪੁਲਿਸ ਨੂੰ, ਖਾਸ ਕਰਕੇ ਤੁਸੀਂ ਇਹਦੀ ਮੁੰਡੇ ਦੀ ਗ੍ਰਿਫਤਾਰੀ ਕਰੋ। ਜੀ ਜੀ ਦੇਖੋ ਸੰਧੂ ਸਾਹਿਬ, ਮਸਲਾ ਇਹ ਹੈਗਾ ਕਿ ਇੱਕ ਵਿਅਕਤੀ ਆ ਜਿਹੜਾ ਉਹ ਯੂਨੀਅਨ ਹੋਮ ਮਿਨਿਸਟਰ ਹੈ, ਉਹਦੇ ਮੁੰਡੇ ਦਾ ਮਸਲਾ ਹੈਗਾ। ਜਦੋਂ ਤੱਕ ਉਹ ਵਿਅਕਤੀ ਅਸਤੀਫਾ ਦੇ ਕੇ ਪਾਸੇ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਕੇਸ 'ਚ ਨਿਰਪੱਖ ਜਾਂਚ ਹੋ ਹੀ ਨਹੀਂ ਸਕਦੀ ਜੀ, ਕਿਉਂਕਿ ਸਭ ਨੂੰ ਪਤਾ ਹੈਗਾ ਕਿ ਜਿਹੜੀ ਪੁਲਿਸ ਹੁੰਦੀ ਆ ਉਹ ਹੋਮ ਮਿਨਿਸਟਰ ਦੇ ਅੰਡਰ ਹੁੰਦੀ ਆ,
ਸੈਂਟਰ ਦਾ ਹੋਮ ਮਿਨਿਸਟਰ ਹੋਵੇ ਉਹਦੇ ਮੁੰਡੇ ਦਾ ਮਸਲਾ ਹੋਵੇ ਤਾਂ ਪੁਲਿਸ ਕਿਸ ਤਰੀਕੇ ਨਾਲ ਨਿਰਪੱਖ ਜਾਂਚ ਕਰੂਗੀ। ਹੁਣ ਤੁਸੀਂ ਇਹ ਦੇਖੋ, ਅਦਾਲਤ ਸੁਪਰੀਮ ਕੋਰਟ ਦੇ ਵਿੱਚ ਅੱਜ ਕੇਸ ਲੱਗਿਆ, ਸੁਪਰੀਮ ਕੋਰਟ ਨੇ ਸਭ ਤੋਂ ਫਸਟ ਕੁਐਸਚਨ ਹੀ ਇਹ ਪੁੱਛਿਆ ਕਿ ਧਾਰਾ 302 ਦਾ ਕਤਲ ਦਾ ਕੇਸ ਦਰਜ ਹੈ, ਕਿ ਬਾਕੀ ਜਿਹਨਾਂ ਦੇ ਉੱਤੇ ਕਤਲ ਦਾ ਕੇਸ ਦਰਜ ਹੁੰਦਾ ਉਹਨਾਂ ਨਾਲ ਵੀ ਤੁਸੀਂ ਇਸ ਤਰੀਕੇ ਨਾਲ ਬਿਹੇਵ ਕਰਦੇ ਹੋ, ਉਹਨਾਂ ਨੂੰ ਵੀ ਇਸ ਤਰੀਕੇ ਨਾਲ ਅਰੈਸਟ ਨਹੀਂ ਕਰਦੇ। ਤੋ ਆਮ ਤੌਰ ਦੇ ਉੱਤੇ ਹੁੰਦਾ ਕੀ ਹੈ ਸੰਧੂ ਸਾਹਿਬ, ਆਪਣੇ ਪਿੰਡਾਂ 'ਚ ਆਪਾਂ ਦੇਖਿਆ ਗਾ 302 ਦਾ ਕਿਸੇ ਤੇ ਕੇਸ ਦਰਜ ਹੋਵੇ ਉਹਦੇ ਬਾਅਦ 'ਚ ਪੁਲਿਸ ਵਾਲੇ ਬੜੇ ਸਤਿਕਾਰ ਦੇ ਨਾਲ ਨੋਟਿਸ ਥੋੜੀ ਲਾ ਕੇ ਆਉਂਦੇ ਹੁੰਦੇ ਆ, ਉਹਨਾਂ ਦੀਆਂ ਕੰਧਾਂ ਟੱਪ ਕੇ ਘਰੇ ਜਾਂਦੇ ਹੁੰਦੇ ਨੇ, ਤੇ ਜੇ ਬੰਦਾ ਨਾ ਹੋਵੇ ਤਾਂ ਉਹਨਾਂ ਦੀਆਂ ਔਰਤਾਂ ਤੱਕ ਨੂੰ ਥਾਣੇ ਚੱਕ ਲਿਆਉਂਦੇ ਹੁੰਦੇ, ਤੇ ਜੇ ਘਰੇ ਕੋਈ ਵੀ ਨਾ ਹੋਵੇ ਜਿੰਦਾ ਲੱਗਿਆ ਹੋਵੇ ਉਹਦੇ ਮਾਮੇ ਭੂਆ ਮਾਸੜ ਸਾਰੇ ਰਿਸ਼ਤੇਦਾਰ ਥਾਣੇ ਇਕੱਠੇ ਕਰ ਰਹਿੰਦੇ ਹੁੰਦੇ ਨੇ। ਆਮ ਕੇਸਾਂ ਦੇ ਵਿੱਚ ਇਸ ਤਰੀਕੇ ਨਾਲ ਪੁਲਿਸ ਬਿਹੇਵ ਕਰਦੀ ਆ, ਲੇਕਿਨ ਉਸ ਕੇਸ ਦੇ ਵਿੱਚ ਪੁਲਿਸ ਆ ਜਿਹੜੀ ਯੂਪੀ ਦੀ ਉਹ ਇਸ ਤਰੀਕੇ ਨਾਲ ਬਿਹੇਵ ਕਰ ਰਹੀ ਆ, ਜਿਵੇਂ ਸਾਰਾ ਪਤਾ ਹੀ ਆ ਕਿ ਹੋਮ ਮਿਨਿਸਟਰ ਆ ਉਹਦਾ ਮੁੰਡਾ ਹੈਗਾ, ਬੜੇ ਸਤਿਕਾਰ ਨਾਲ ਜਾ ਕੇ ਨੋਟਿਸ ਲਾਏ ਆਉਂਦੇ ਨੇ, ਕੱਲ ਨੋਟਿਸ ਲਾ ਤਾ ਕਿ ਆ ਜੀ ਭਾਈ, ਉਹ ਅੱਜ ਨਹੀਂ ਹਾਜ਼ਰ ਹੋਇਆ, ਹੁਣ ਅੱਜ ਨੋਟਿਸ ਲਾ ਤਾ ਕਿ ਕੱਲੂ ਆ ਜੀ। ਸੋ ਇਹ ਮਸਲਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਸ਼ਰੇਆਮ ਪਤਾ ਲੱਗ ਰਿਹਾ ਹੈਗਾ, ਵੀਡੀਓ 28 ਸੈਕਿੰਡ ਦੀ ਸਭ ਨੇ ਦੇਖੀ ਹੈ, ਕਾਰ ਜੀਪ ਲੋਕਾਂ ਨੂੰ ਕਤਲ ਕਰਦੀ ਹੋਈ ਲਤੜਦੀ ਹੋਈ ਜਿਹੜੀ ਜਿਸ ਤਰੀਕੇ ਦੇ ਨਾਲ ਲੰਘੀ ਆ ਉਹਨਾਂ ਦੀ ਜੀਪ ਆ ਗਈ, ਔਰ ਅਜੇ ਮਿਸ਼ਰਾ ਅਜੇ ਤੱਕ ਸਫਾਈਆਂ ਦੇ ਰਿਹਾ ਇਸ ਮਸਲੇ ਦੇ ਵਿੱਚ। ਸੋ ਹੁਣ ਇਹ ਮਸਲਾ ਸਿਆਸੀ ਵੀ ਬਣ ਚੁੱਕਿਆ ਗਾ, ਇਸ ਮਸਲੇ ਦੇ ਵਿੱਚ ਵੱਖ ਵੱਖ ਰਾਜਨੀਤਿਕ ਧਿਰਾਂ ਵੀ ਇਨਵੋਲਵ ਹੋਈਆਂ ਨੇ। ਅੱਜ ਨਵਜੋਤ ਸਿੰਘ ਸਿੱਧੂ ਨੇ ਲਖੀਮਪੁਰ ਖੀਰੀ ਉੱਥੇ ਜਾ ਕੇ ਮੌਨ ਵਰਤ ਸ਼ੁਰੂ ਕਰਤਾ, ਭੁੱਖ ਹੜਤਾਲ ਸ਼ੁਰੂ ਕਰਤੀ, ਉਹਨਾਂ ਦੇ ਨਾਲ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਨੇ ਪੰਜਾਬ ਦੇ, ਇਸ ਤੋਂ ਇਲਾਵਾ MLA ਨੇ ਉਹਨਾਂ ਦੇ ਨਾਲ ਕੁਛ। ਤਾਂ ਇਹ ਸਥਿਤੀ ਜਿਹੜੀ ਬਣੀ ਹੋਈ ਹੈ, ਸਥਿਤੀ ਦੇ ਵਿੱਚ ਉਹਨਾਂ ਨੇ ਪੱਤਰਕਾਰ ਦੇ ਘਰ ਜਾ ਕੇ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਮੌਨ ਵਰਤ ਤੇ ਭੁੱਖ ਹੜਤਾਲ ਨਵਜੋਤ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਆ। ਉੱਧਰ ਬੀਬੀ ਹਰਸਿਮਰਤ ਕੌਰ ਬਾਦਲ ਵੀ ਅੱਜ ਗਈ ਸੀ, ਔਰ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਵੀ ਗਈ ਸੀ। ਉਹਨਾਂ ਨੇ SGPC ਵੱਲੋਂ ਸਾਰੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਉਹ ਸੌਂਪੇ ਨੇ। ਸੋ ਹੁਣ ਮਸਲਾ ਇੱਥੋਂ ਤੱਕ ਜਾ ਵੜਿਆ ਕਿ ਜੇ ਇਸ ਦੇਸ਼ ਦੇ ਵਿੱਚ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ, ਜਿੱਥੇ ਸਾਡੇ 56 ਇੰਚ ਦੀ ਛਾਤੀ ਵਾਲਾ ਪ੍ਰਧਾਨ ਮੰਤਰੀ ਕਹਿੰਦਾ ਹੈ ਕਿ ਇੱਥੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਨੇ, ਤਾਂ ਜੇ ਬਰਾਬਰ ਦੇ ਅਧਿਕਾਰ ਨੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਤਾਂ ਫਿਰ ਉਸ ਗ੍ਰਹਿ ਮੰਤਰੀ ਤੋਂ ਅਸਤੀਫਾ ਕਿਉਂ ਨਹੀਂ ਲਿਆ ਜਾਂਦਾ ਫਸਟ। ਸੈਕਿੰਡ ਇਹ ਕਿ ਉਹਦਾ ਮੁੰਡਾ ਜਦੋਂ 302 ਦੇ ਕੇਸ ਦੇ ਵਿੱਚ ਇਨਵੋਲਵ ਹੈ, ਉਹਦੇ ਤੇ ਕੇਸ ਦਰਜ ਹੋ ਚੁੱਕਿਆ, FIR ਕੀਤੀ ਜਾ ਚੁੱਕੀ ਆ, ਤਾਂ ਉਹਦੀ ਗ੍ਰਿਫਤਾਰੀ ਕਿਉਂ ਨਹੀਂ? ਇਹ ਮਸਲਾ ਕੱਲ ਨੂੰ ਵੀ ਚਰਚਾ ਦਾ ਵਿਸ਼ਾ ਬਣਨਾ, ਔਰ 12 ਅਕਤੂਬਰ ਨੂੰ ਜਿਹੜੇ 4 ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦਾ ਭੋਗ ਹੈ, ਉਸ ਦਿਨ ਸੰਯੁਕਤ ਮੋਰਚੇ ਦੀ ਕਿਸਾਨ ਲੀਡਰਸ਼ਿਪ ਦੇ ਵੱਲੋਂ ਵੀ ਅਗਲਾ ਜਿਹੜਾ ਫੈਸਲਾ ਗਾ ਉਹ ਲਿਆ ਜਾਊਗਾ, ਉਹਨਾਂ ਵੱਲੋਂ ਵੀ ਸੰਘਰਸ਼ ਦਾ ਅਗਲਾ ਰੂਪ ਆ ਜਿਹੜਾ ਉਹ ਲਿਖਿਆ ਜਾਊਗਾ। ਜੀ ਸੰਧੂ ਸਾਹਿਬ ਜੀ, ਨਵਕਿਰਨ ਪੱਤੇ ਜੀ, ਅੱਜ ਦੇ ਵਾਸਤੇ ਸਾਡੇ ਕੋਲ ਇੰਨਾ ਹੀ ਸਮਾਂ ਸੀਗਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਕੱਲ ਸੋਰੀ ਟਿਊਜ਼ਡੇ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ। ਸੋ ਇਹ ਸੀ ਨਵਕਿਰਨ ਪੱਤੀ ਜੀ, ਔਰ ਇਹਨਾਂ ਦੇ ਨਾਲ ਅਸੀਂ ਕੀਤੀ ਗੱਲਬਾਤ ਭਾਰਤ ਤੋਂ, ਔਰ ਹੁਣ ਅਸੀਂ ਇੱਕ ਲੈਂਦੇ ਹਾਂ ਛੋਟਾ ਜਿਹਾ ਬ੍ਰੇਕ, ਔਰ ਬ੍ਰੇਕ ਤੋਂ ਬਾਅਦ ਮੁੜ ਕੇ ਆ ਕੇ ਅਸੀਂ ਕੁਛ ਲੋਕਲ ਖਬਰਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਤਕਰੀਬਨ 10 ਵਜੇ ਸਾਡੇ ਨਾਲ ਹਿੰਦੁਸਤਾਨ ਤੋਂ, ਭਾਰਤ ਤੋਂ, ਹਰਿਆਣੇ ਤੋਂ ਇੱਕ ਸੀਨੀਅਰ ਪੱਤਰਕਾਰ ਜਿਹੜੇ ਆ ਉਹ ਕਿਸਾਨੀ ਸੰਘਰਸ਼ ਬਾਰੇ ਗੱਲਬਾਤ ਕਰਨਗੇ, ਔਰ ਦੱਸਣਗੇ ਕਿ ਹਰਿਆਣੇ ਦੇ ਵਿੱਚ ਇਸ ਵੇਲੇ ਸੰਘਰਸ਼ ਕਿਸ ਮੋੜ 'ਤੇ ਹੈ ਔਰ ਕੀ ਗਰਾਊਂਡ ਰਿਪੋਰਟ ਆ। ਸੋ ਲੈਂਦੇ ਇੱਕ ਛੋਟਾ ਜਿਹਾ ਬ੍ਰੇਕ, ਔਰ ਬ੍ਰੇਕ ਤੋਂ ਬਾਅਦ ਮੁੜ ਕੇ ਵਾਪਸ ਆਉਂਦੇ ਹਾਂ। ਹੁਣ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮੈਲਰੋਜ਼ ਲਿਵਿੰਗ ਤੋਂ ਸਿਮਰਨ ਬਰਾੜ ਸਾਡੇ ਨਾਲ ਜੁੜੇ ਨੇ, ਔਰ ਇਹਨਾਂ ਨੇ ਪਹਿਲਾਂ 2 ਪ੍ਰੋਜੈਕਟ ਜਿਹੜੇ ਮੈਲਰੋਜ਼ ਲਿਵਿੰਗ ਦੇ ਸੀਗੇ, ਓਕ ਐਂਡ ਓਨਿਕਸ ਐਂਡ ML ਇੰਪੋਰੀਅਮ, ਇਹਦੇ ਜਿਹੜੇ 2 ਪ੍ਰੋਜੈਕਟ ਸੀਗੇ, ਇਸ ਤੋਂ ਬਾਅਦ ਹੁਣ ਇਹ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਏ ਆ। ਸਭ ਤੋਂ ਪਹਿਲਾਂ ਸਿਮਰਨ ਬਰਾੜ ਜੀ, ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਸਾਰੇ ਲਿਸਨਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ। ਗੁੱਡ ਮਾਰਨਿੰਗ ਸਿਮਰਨ ਜੀ, ਜਿਹੜਾ ਇਹ ਨਵਾਂ ਵਿਕਟਰ ਪ੍ਰੋਜੈਕਟ ਤੁਸੀਂ ਲੈ ਕੇ ਆਏ ਹੋ ਹੁਣ, ਹਾਂਜੀ, ਇਹ ਕਿਸ ਨੇਬਰਹੁੱਡ ਦੇ ਵਿੱਚ ਆ, ਕਿੱਥੇ ਕ ਇਹ ਸਟਾਰਟ ਕਰ ਰਹੇ ਹੋ? ਹਾਂਜੀ, ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹਾਂਗਾ। ਐਕਚੁਅਲ ਦੇ ਵਿੱਚ ਮੈਂ ਤੁਹਾਨੂੰ ਮਾੜੀ ਜਿਹੀ ਕਰੈਕਸ਼ਨ ਵੀ ਕਰਨਾ ਚਾਹਾਂਗਾ। ਸਾਡੀ ਕੰਪਨੀ ਦਾ ਨਾਮ ਹੈਗਾ ML ਇੰਪੋਰੀਓ ਪ੍ਰੋਪਰਟੀਜ਼, ਤੇ ਅਸੀਂ ਜਿਹੜਾ ਲੇਟੈਸਟ ਪ੍ਰੋਜੈਕਟ ਅਸੀਂ ਸਰੀ ਦੇ ਵਿੱਚ ਵੇਚੇ ਜੀ, ਉਹ ਇੱਕ ਹੈਗਾ ਓਕੇਨੋਨਿਕਸ ਤੇ ਇੱਕ ਮੈਲਰੋਜ਼ ਜੀ। ਸੋ ਮੈਂ ਜੋ ਸਾਰਿਆਂ ਨੂੰ ਕਲੀਅਰ ਕਰਨਾ ਚਾਹੁੰਦਾ ਸੀਗਾ, ਸਾਡੀ ਕੰਪਨੀ ML ਇੰਪੋਰੀਓ ਹੈ ਜੀ,
ਤੇ ਜਿਹੜੇ ਪ੍ਰੋਜੈਕਟ ਅਸੀਂ ਰੀਸੈਂਟਲੀ ਸਰੀ ਦੇ ਵਿੱਚ ਵੇਚੇ ਨੇ, ਇੱਕ ਓਕਨੋਨਿਕਸ ਹੈ ਤੇ ਇੱਕ ਮੈਲਰੋਜ਼ ਹੈ ਜੀ। ਕਿੰਗ ਜੋਰਜ ਔਰ 104 ਦਾ ਐਵੇਨਿਊ ਹੈ, ਇਹ ਇੱਕ ਆਲਮੋਸਟ ਇਟਸ ਬਿਕਮਿੰਗ ਲਾਈਕ ਹਬ, ਇੱਕ ਡਾਊਨ ਟਾਊਨ ਟਾਈਪ ਫੀਲ ਆ ਰਿਹਾ ਉਹਦੇ ਵਿੱਚ। ਸੋ ਕਿਸ ਤਰੀਕੇ ਦੀ ਫਿਊਚਰ ਜਿਹੜਾ ਇਸ ਏਰੀਏ ਦਾ ਹੋਏਗਾ, ਕਿਸ ਤਰੀਕੇ ਦੇ ਨਾਲ ਤੁਸੀਂ ਇਨਵਿਜ਼ਨ ਕਰ ਰਹੇ ਹੋ ਜਦੋਂ ਇਹ ਪ੍ਰੋਜੈਕਟ ਇੱਥੇ ਸਟਾਰਟ ਹੋ ਰਿਹਾ ਹੁਣ? ਹਾਂਜੀ, ਅਸੀਂ ਐਕਚੁਅਲੀ ਮਿਊਨਸੀਪੈਲਿਟੀਜ਼ ਦੇ ਨਾਲ ਹੋਰਾਂ ਦੇ ਵਿੱਚ ਵੀ ਕੰਮ ਕੀਤਾ ਜੀ, ਅਤੇ ਅਸੀਂ ਸਰੀ ਦੇ ਨਾਲ ਵੀ ਕੰਮ ਕਰ ਰਹੇ ਹਾਂ। ਡਿਵੀਜ਼ਨ ਜਿਹੜਾ ਸਾਡੇ ਸਰੀ ਸਟਾਫ ਦਾ ਹੈਗਾ, ਦੇ ਆਰ ਐਕਸਪੈਕਟਿੰਗ ਅ ਲੋਟ ਮੋਰ ਪੀਪਲ ਜਿਹੜੇ ਸਿਟੀ ਦੇ ਵਿੱਚ ਮੂਵ ਹੋਣਗੇ। ਹਾਲੇ ਅਸੀਂ ਆਬਵੀਅਸਲੀ ਜਾਣਦੇ ਹਾਂ ਪੈਂਡੈਮਿਕ ਕਰਕੇ ਆਬਵੀਅਸਲੀ ਰੈਗੂਲੇਸ਼ਨ ਟਾਈਟ ਹੋਣ ਕਰਕੇ ਬੰਦੇ ਆ ਨਹੀਂ ਸਕਦੇ, ਲੋਟ ਆਫ ਇਮੀਗ੍ਰੈਂਟਸ ਹੂ ਵਾਂਟ ਟੂ ਕਮ, ਅ ਲੋਟ ਆਫ ਇੰਟਰ ਪ੍ਰੋਵਿੰਸ਼ੀਅਲ ਜਿਹੜਾ ਟ੍ਰਾਂਸਫਰ ਹੋ ਰਿਹਾ ਉਹ ਬਹੁਤ ਘਟਿਆ ਹੋਇਆ ਇਸ ਟਾਈਮ। ਬਟ ਫਿਊਚਰ ਦੇ ਵਿੱਚ ਅਸੀਂ ਜਿਵੇਂ ਕਿ ਖਬਰਾਂ ਪੜ੍ਹਦੇ ਹਾਂ ਜੀ ਵੀ ਸਰੀ ਕਾਫੀ ਡਾਇਵਰਸੀਫਾਈ ਹੋ ਰਿਹਾ, ਕਾਫੀ ਉਰੇ ਪਾਪੂਲੇਸ਼ਨ ਆ ਰਹੀ ਹੈ, ਕਾਫੀ ਨਿਊ ਚੇਂਜਿਸ ਆ ਰਹੇ ਨੇ, ਨਿਊ ਸਕਾਈ ਟ੍ਰੇਨ ਲਾਈਨਸ ਐਂਡ ਆਲ। ਜਿਹੜਾ ਆਪਾਂ ਅਸੀਂ ਜੋ ਪਰਸਨਲੀ ਐਂ ਵੇਖਦੇ ਹਾਂ ਵੀ ਜਿਹੜੇ ਨੇਬਰਹੁੱਡ ਨੇ ਇਹ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਅਪ ਐਂਡ ਕਮਿੰਗ ਨੇਬਰਹੁੱਡਸ ਹੋਣਗੇ। ਤੁਸੀਂ ਦੇਖ ਰਹੇ ਹੋ ਸਰੀ ਦੇ ਵਿੱਚ ਬਿਜ਼ਨਸ ਆ ਰਹੇ ਨੇ, ਲੋਟ ਆਫ ਫਰਮਸ ਡਾਊਨ ਟਾਊਨ, ਉਹ ਆਪ ਤੇ ਬਿਕੋਜ਼ ਉਹ ਦੇਖਦੀਆਂ ਨੇ ਵੀ ਇੰਪਲੋਈਜ਼ ਸਾਡੇ ਫਰੇਜ਼ਰ ਵੈਲੀ ਤੋਂ ਆ ਰਹੇ ਨੇ, ਸਰੀ ਤੋਂ ਆ ਰਹੇ ਨੇ, ਲੋਟ ਆਫ ਬਿਜ਼ਨਸਿਸ ਆਰ ਮੂਵਿੰਗ ਟੂ ਸਰੀਜ਼ ਐਂਡ ਮੈਂਗਲੀਜ਼ ਐਂਡ ਸੱਚ। ਤਾਂ ਕਰਕੇ ਅਸੀਂ ਸਾਨੂੰ ਪੂਰੀ ਉਮੀਦ ਹੈ ਜੀ ਵੀ ਇਹ ਮੁੜ ਕੇ ਫਿਊਚਰ ਦੇ ਵਿੱਚ ਸਰੀ ਦੇ ਲੋਕਾਂ ਨੂੰ ਸਰੀ ਦੇ ਵਿੱਚ ਹੀ ਕੰਮ ਮਿਲ ਜਾ ਕਰਨਾ, ਤੇ ਬਹੁਤ ਅਪ ਐਂਡ ਕਮਿੰਗ ਨੇਬਰਹੁੱਡ ਹੋਣਗੇ ਜੀ। ਜੀ, ਅੱਛਾ, ਇਹ ਜਿਹੜਾ ਪ੍ਰੋਜੈਕਟ ਹੈ ਵਿਕਟਰ ਪ੍ਰੋਜੈਕਟ ਆ, ਇਹਦੇ ਵਿੱਚ ਕਿੰਨੀਆਂ ਬਿਲਡਿੰਗਸ ਹੋਣਗੀਆਂ? ਦੋ ਬਿਲਡਿੰਗਸ ਨੇ ਜੀ, ਪਹਿਲੀ ਬਿਲਡਿੰਗ ਦੇ ਵਿੱਚ ਅਪਰੋਕਸੀਮੇਟਲੀ 134 ਯੂਨਿਟਸ ਨੇ, ਤੇ ਦੂਜੀ ਬਿਲਡਿੰਗ ਦੇ ਵਿੱਚ ਅਪਰੋਕਸੀਮੇਟਲੀ 120 ਯੂਨਿਟਸ ਨੇ, ਪਰ ਇਹਨਾਂ ਦੀ ਕੰਸਟਰਕਸ਼ਨ ਇਕੱਠਿਆਂ ਦੀ ਚੱਲੀ ਗਈ ਹੈ, ਕੰਕਰੈਂਟਲੀ ਕੰਮ ਚੱਲੀ ਗਿਆ ਜੀ ਇਹਨਾਂ ਤੇ। ਰਾਈਟ, ਸੋ ਇਹ ਇਹ ਜਿੱਦਾਂ ਤੁਸੀਂ ਦੱਸਿਆ ਕਿੰਨੇ ਯੂਨਿਟਸ ਇੱਕ ਦੇ ਵਿੱਚ, 134 ਤੇ 120, ਸੋ ਆਈ ਐਮ ਗੈਸਿੰਗ ਇਹ ਬਹੁਤ ਵੱਡਾ ਹਾਈ ਰਾਈਜ਼ ਨਹੀਂ ਹੋਊਗਾ? ਇਕੱਠੀ ਕਮਿਊਨਿਟੀ ਹੋਊਗੀ, ਤੇ ਟੋਟਲ ਅਪਰੋਕਸੀਮੇਟਲੀ ਸਾਡੇ ਕੋਲ 254 ਯੂਨਿਟਸ ਹੋਣਗੇ ਜੀ। ਜੀ, ਔਰ ਕਿਸ ਕਿਸ ਪੜਾਅ ਤੇ ਹੈ ਇਸ ਵੇਲੇ ਇਹ ਤੁਹਾਡਾ ਪ੍ਰੋਜੈਕਟ? ਅਸੀਂ ਜੀ ਸਿਟੀ ਸਟਾਫ ਨਾਲ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ, ਸਾਡੀ ਬੈਕ ਐਂਡ ਫੋਰਥ ਚੱਲਦੀਆਂ ਰਹਿੰਦੀਆਂ ਨੇ ਜੀ, ਜਿਹੜੀਆਂ ਸਾਡੀ ਡਿਵੈਲਪਮੈਂਟ ਸਟੇਜਸ ਤੇ ਕੰਮ ਹੁੰਦੇ ਨੇ, ਪਰ ਇਸ ਟਾਈਮ ਵਰ ਫਿਊ ਵੀਕਸ ਅਵੇ ਫਰੋਮ ਲਾਂਚਿੰਗ। ਤਾਂ ਹੀ ਕਰਕੇ ਮੈਂ ਐਕਚੁਅਲੀ ਤੁਹਾਡੇ ਲਿਸਨਰਸ ਤੋਂ ਅਪੋਲੋਜਾਈਜ਼ ਵੀ ਕਰਨਾ ਚਾਹੁੰਦਾ, ਅਸੀਂ ਲਾਸਟ ਟਾਈਮ ਮੈਲਰੋਜ਼ ਦੇ ਵੇਲੇ ਇੱਕ ਕਾਲ ਸਕੈਡਿਊਲ ਸੀਗੀ, ਪਰ ਬਿਕੋਜ਼ ਸਾਡੇ ਕੋਲ ਡਿਮਾਂਡ ਇੰਨੀ ਸੀਗੀ ਜੀ, ਮੈਂ ਉਸ ਟਾਈਮ ਥੋੜ੍ਹੇ ਜਿਹੇ ਆਕੂਪਾਈ ਹੋ ਗਏ ਸੀਗੇ, ਅਸੀਂ ਆ ਨਹੀਂ ਸੀ ਸਕੇ। ਦੈਟਸ ਵੈਨ ਵੀ ਡਿਡ ਐਨ ਇੰਟਰਨਲ ਡਿਸਕਸ਼ਨ ਵੀ, ਅਸੀਂ ਮੇਕ ਸ਼ੋਰ ਕਰਾਂਗੇ ਵੀ ਨੈਕਸਟ ਟਾਈਮ ਨੂੰ ਅਸੀਂ ਤੁਹਾਨੂੰ ਅਪ ਫਰੰਟ ਆ ਕੇ ਥੋੜ੍ਹਾ ਜਿਹਾ ਪਹਿਲਾਂ ਆ ਕੇ ਦੱਸਾਂਗੇ ਵੀ ਪ੍ਰੋਜੈਕਟ ਆਉਣ ਵਾਲਾ, ਸੋ ਆਪਣੇ ਲੋਕ ਥੋੜ੍ਹੇ ਜਿਹੇ ਕੈਲੰਡਰਸ ਦੇ ਵਿੱਚ ਪਾ ਲੈਣ ਅਤੇ ਰਜਿਸਟਰ ਵਗੈਰਾ ਕਰ ਲੈਣ ਵੈਬਸਾਈਟ 'ਤੇ, ਸੋ ਇਟਸ ਈਜ਼ੀ ਫੋਰ ਐਵਰੀਬਡੀ, ਤਾਂ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਜਾਊਗੀ ਜੀ। ਜੀ, ਅੱਛਾ, ਜਿਹੜੇ ਤੁਸੀਂ ਪਹਿਲਾਂ ਦੋ ਪ੍ਰੋਜੈਕਟ ਲੈ ਕੇ ਆਏ ਹੋ, ਓਕ ਐਂਡ ਓਨੈਕਸ ਅਤੇ ਮੈਲਰੋਜ਼ ਲਿਵਿੰਗ, ਐਮ ਆਈ ਰਾਈਟ ਦਿਸ ਟਾਈਮ? ਜੀ, ਉਹਨਾਂ ਦੋ ਪ੍ਰੋਜੈਕਟਸ ਦਾ ਤੁਹਾਨੂੰ ਕਿਸ ਤਰੀਕੇ ਦਾ ਰਿਸਪੌਂਸ ਆਇਆ ਕਮਿਊਨਿਟੀ ਵੱਲੋਂ? ਵੈਰੀ ਗੁੱਡ, ਅਸੀਂ ਬਹੁਤ ਥੈਂਕਫੁਲ ਹਾਂ ਜੀ ਸਾਰੀ ਕਮਿਊਨਿਟੀ ਦੇ। ਸਾਡਾ ਓਕਨੋਨਿਕਸ ਆਲਮੋਸਟ 40 ਆਵਰਸ ਦੇ ਵਿੱਚ ਸੋਲਡ ਹੋ ਗਿਆ ਸੀਗਾ ਜੀ, ਅਤੇ ਉਹ 173 ਯੂਨਿਟ ਸੀਗੇ, ਸਿਮਿਲਰ ਸਟਰਕਚਰ ਜਿਵੇਂ ਵਿਕਟਰ ਦਾ ਜੀ। ਤੇ ਜਿਹੜਾ ਮੈਲਰੋਜ਼ ਸੀਗਾ ਉਹ ਸਾਡੇ 221 ਯੂਨਿਟਸ ਹਾਈ ਰਾਈਜ਼ ਸੀਗੇ, ਉਹ ਵੀ ਸਾਡਾ ਓਵਰ ਦਾ ਵੀਕਐਂਡ ਅਸੀਂ ਲਾਂਚ ਕੀਤਾ ਸੀਗਾ, ਉਹ ਰਾਈਟ ਵੇ ਦੇਖਿਆ ਸੀਗਾ ਜੀ। ਸੋ ਵੈਰੀ ਥੈਂਕਫੁਲ ਫੋਰ ਦਾ ਕਮਿਊਨਿਟੀ। ਆਈ ਥਿੰਕ ਅਸੀਂ ਜਿਹੜੀ ਵਨ ਆਫ ਦਾ ਥਿੰਗਸ ਦੈਟਸ ਸਾਡੀ ਕੰਪਨੀ ਤੇ ਸਾਡੀ ਗਰੁੱਪ ਦੀ ਫਿਲੋਸਫੀ ਨੂੰ ਸਟੈਂਡ ਅਪਾਰਟ ਕਰਦੇ ਹਾਂ ਜੀ, ਅਸੀਂ ਕੁਆਲਿਟੀ ਦੇ ਵਿੱਚ ਐਕਚੁਅਲ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਵੀ ਜਸਟ ਡੋਂਟ ਟਾਕ, ਵੀ ਐਕਚੁਅਲੀ ਵਾਕ ਟੂ ਵਾਕ। ਬੇਸਿਕਲੀ ਜਿਹੜੀ ਕੁਆਲਿਟੀ ਦੇ ਵਿੱਚ ਤੁਸੀਂ ਆਪ ਨਹੀਂ ਰਹਿਣਾ ਪਸੰਦ ਕਰੋਗੇ, ਅਸੀਂ ਚਾਹੁੰਦੇ ਨੇ ਵੀ ਅਸੀਂ ਕਿਸੇ ਹੋਰ ਨੂੰ ਉਦਾਂ ਦਾ ਪ੍ਰੋਡਕਟ ਬਣਾ ਕੇ ਦਈਏ। ਸੋ ਵੀ ਟੇਕ ਅ ਲੋਟ ਆਫ ਪ੍ਰਾਈਡ ਐਂਡ ਰਿਸਪੋਂਸੀਬਿਲਿਟੀ ਵੀ ਜਿਹੜੀ ਚੀਜ਼ ਬਣੇ ਤੇ ਉਹ ਜਦ ਬੰਦਾ ਵਾਕ ਇਨ ਕਰੇ ਤੇ ਉਹਨੂੰ ਇੱਕ ਐਕਸਪੀਰੀਅੰਸ ਵਾਜੋਂ ਫੀਲ ਹੋਵੇ ਕਿ ਇਹ ਵਾਕਈ ਅੱਛੀ ਚੀਜ਼ ਬਣੀ ਹੈ। ਸਾਡੀ ਕਮਿਊਨਿਟੀ ਜਾਣੀ ਜਾਂਦੀ ਹੈ ਸਿੰਗਲ ਫੈਮਿਲੀ ਹੋਮਸ ਵਾਸਤੇ,
ਬਹੁਤ ਸਾਰੇ ਲੋਕ ਜਿਹੜੇ ਆ ਉਹ ਪ੍ਰੈਫਰ ਕਰਦੇ ਆ ਵੀ ਸਿੰਗਲ ਫੈਮਿਲੀ ਹੋਮਸ, ਬਟ ਅਫੋਰਡੇਬਿਲਟੀ ਇੰਨੀ ਘੱਟ ਹੈ ਸਿੰਗਲ ਫੈਮਿਲੀ ਹੋਮਸ ਦੀ ਕਿ ਹੁਣ ਦੂਸਰੀਆਂ ਆਪਸ਼ਨਸ ਵੱਲ ਵੀ ਦੇਖਣਾ ਚਾਹੁੰਦੇ ਆ ਲੋਕ। ਤੁਸੀਂ ਜਿਹੜੇ ਬੰਦੇ ਜਿਹੜੇ ਲੋਕ ਇਸ ਦੁਵਿਧਾ ਦੇ ਵਿੱਚ ਪਏ ਹੋਏ ਆ ਕਿ ਉਹ ਸਿੰਗਲ ਫੈਮਿਲੀ ਹੋਮ ਵੱਲ ਜਾਣ ਜਾਂ ਉਹ ਇੱਦਾਂ ਇੱਕ ਵਨ ਬੈਡਰੂਮ ਪਲੱਸ ਡੈਨ ਜਾਂ ਕੋਈ ਇਹੋ ਜਿਹਾ ਅਪਾਰਟਮੈਂਟ ਵੱਲ ਜਾਣ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਕਨਵਿੰਸ ਕਰਨ ਵਾਸਤੇ ਤੁਸੀਂ ਕੀ ਤੁਹਾਡਾ ਆਰਗੂਮੈਂਟ ਹੈ? I think times are changing, for full disclosure. Main si aap, main apne wife te apne parents de naal main townhouse de vich rehnda rehan ji, New West vich, for the last couple of years, until last couple of years. So it depend karda ji tusi kis community de vich rehna pasand karde ho. So jin jo assi advantages dekhde ho, living in such I would say communities, not just buildings. E buildings de vich kai cheezan iddan diyan hundiyan ne vi jehdiyan tuhanu single family de vich banda budget nahi karda ji, par baad cho out of pocket jandiyan ne. Jive amenities di apan gal kariye, assi building de vich ek pura indoor lounge banauna jide vich kitchen hogi, outdoor amenity space hogi ji. So kisi di koi kare chote bacche di party hai ya kuch, tusi apni family gathering karni, tusi us strata de naal book kar sakde ho. Hana har ek unit nu ek parking stall miluga, har ek nu ek bike stall miluga, ek work from home offices ban gaye building de vich. So kai cheezan jehdiyan single family de vich nahi mildiyan ji, ਉਹ ਤੁਹਾਨੂੰ ਵਿਦ ਇਨ ਸਰੀ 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 ਸੈਂਟਰ ਦੇ ਵਿੱਚ ਰਹਿ ਕੇ ਮਿਲ ਸਕਦੀਆਂ ਨੇ। ਸੋ ਆਈ ਥਿੰਕ ਉਹ ਕਾਫੀ ਸਟੈਂਡ ਆਊਟ ਕਰਦੀਆਂ ਨੇ ਚੀਜ਼ਾਂ ਜੀ। ਅ ਲੋਟ ਆਫ ਬਾਇਰਸ ਆਰ ਲੁਕਿੰਗ ਇਨ ਟੂ ਦਿਸ, ਬਹੁਤ ਜਿਹੜੇ ਹੁਣ ਜਿਵੇਂ ਯੰਗ ਜਨਰੇਸ਼ਨਸ ਆ ਰਹੀਆਂ ਨੇ ਜੀ ਅੱਗੇ, ਪੀਪਲ ਲਾਈਕ ਟੂ ਲਿਵ ਦੋਜ ਲਾਈਫ ਸਟਾਈਲਸ ਕਿ ਲੋਕਾਂ ਨੂੰ ਪਸੰਦ ਹੈ ਜੀ। ਹਾਂਜੀ, ਮੈਂ ਆਪ ਖੁਦ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਹਾਂ ਜੀ, ਜਦੋਂ ਵੀ ਕਿੰਗ ਜੋਰਜ ਤੋਂ ਜਦੋਂ 104 ਅਤੇ 96 ਦੇ ਵਿੱਚ ਜਦੋਂ ਲੰਘੀ ਦਾ ਹਾਈ ਰਾਈਜ਼ ਉੱਥੇ ਦੇਖੀ ਦਾ, ਤਾਂ ਐਂ ਲੱਗਦਾ ਵੀ ਸਰੀ ਦਾ ਆਪਦਾ ਡਾਊਨ ਟਾਊਨ ਬਣ ਗਿਆ ਉੱਥੇ। ਬਿਲਕੁਲ ਜੀ, ਤੁਸੀਂ ਦ ਟਰੂਥ ਕੁਡਨਟ ਬੀ ਫਰਦਰ ਅਵੇ, ਦਿਸ ਇਜ਼ ਐਗਜ਼ੈਕਟਲੀ ਵਟ ਯੂ ਆਰ 100% ਰਾਈਟ। ਜਿਹੜੀਆਂ ਕਈ ਚੀਜ਼ਾਂ ਅਸੀਂ ਵੀ ਦੇਖ ਰਹੇ ਹਾਂ ਇਨ ਦ ਲਾਸਟ 10 ਈਅਰਸ, ਜੇ ਤੁਸੀਂ ਸੋਚ ਕੇ ਦੇਖੋ ਉਸ ਕੋਰੀਡੋਰ ਨੂੰ ਕਿੰਨੀ ਸ਼ੇਪ ਦੇ ਵਿੱਚ ਫਰਕ ਪੈ ਗਿਆ, ਤੇ ਆਈ ਥਿੰਕ ਹਾਲੇ ਵੀ ਇਹ ਵਰ ਸਟਿਲ ਇਨ ਦ ਅਰਲੀ ਸਟੇਜਸ। ਤੁਸੀਂ ਦੇਖਿਓ ਇਨ ਦ ਨੈਕਸਟ 10 ਈਅਰਸ ਮੇ ਬੀ ਹੋਪਫੁਲੀ ਵਿਲ ਟਾਕ ਅਗੇਨ ਔਨ ਦ ਸੇਮ ਰੇਡੀਓ ਸ਼ੋ, ਤੇ ਤੁਸੀਂ ਦੇਖੋਗੇ ਵੀ ਕਿੰਨਾ ਫਰਕ ਪੈ ਚੁੱਕਿਆ ਹੋਊਗਾ ਜੀ ਉਸ ਟਾਈਮ ਦੇ ਵਿੱਚ। ਸੋ ਆਈ ਮੀਨ ਅਸੀਂ ਆਪ ਨੂੰ ਵੀ, ਅਸੀਂ ਆਪਣੇ ਫਰੈਂਡਸ ਐਂਡ ਫੈਮਿਲੀ ਹੋਰ ਜਿਹੜੀ ਕਮਿਊਨਿਟੀ ਦੇ ਲੋਕ ਨੇ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਦਿਸ ਇਜ਼ ਅ ਗੁੱਡ ਸਿਟੀ ਟੂ ਗਰੋ ਐਂਡ ਗਰੋ ਯੋਰ ਫੈਮਿਲੀ ਐਜ਼ ਵੈਲ, ਐਂਡ ਸਮ ਆਫ ਦੀਸ ਪ੍ਰੋਜੈਕਟਸ ਇਜ਼ ਵੇਅਰ ਯੂ ਕੈਨ ਐਕਚੁਅਲੀ, ਤੁਸੀਂ ਆਪਣਿਆਂ ਨੂੰ ਉਰੇ ਰਹਿੰਦਾ ਦੇਖ ਸਕਦੇ ਹੋ, ਯੂ ਕੈਨ ਪਲਾਨ ਲੌਂਗ ਟਰਮ ਫਿਊਚਰ ਇਨ ਸਮ ਆਫ ਦੀਸ ਕਮਿਊਨਿਟੀਜ਼। ਜੀ, ਅੱਛਾ ਸਿਮਰਨ ਜੀ, ਫਾਈਨਲੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਲੋਕ ਇੰਟਰਸਟਿਡ ਨੇ ਵਿਕਟਰ ਪ੍ਰੋਜੈਕਟ ਦੇ ਵਿੱਚ, ਹਾਓ ਕੈਨ ਦੇ ਫਾਈਂਡ ਆਊਟ ਮੋਰ ਅਬਾਊਟ ਦਿਸ? ਦੋ ਤਰੀਕੇ ਨੇ ਜੀ, ਅਸੀਂ ਇਨਕਰੇਜ ਕਰਦੇ ਹਾਂ ਜੀ ਸਾਰਿਆਂ ਨੂੰ ਮੇਕ ਸ਼ੋਰ ਕਰਨ ਸਾਡੀ ਵੈਬਸਾਈਟ ਤੇ ਜ਼ਰੂਰ ਰਜਿਸਟਰ ਕਰਨ, ਉਹਦੇ ਉੱਤੇ ਅਸੀਂ ਨਾ ਕੰਸਟੈਂਟਲੀ ਲੋਕਾਂ ਨੂੰ ਈ ਬਲਾਸਟ ਕਰਦੇ ਰਹਿੰਦੇ ਹਾਂ, ਲੋਕਾਂ ਨੂੰ ਅਪਡੇਟ ਕਰਦੇ ਰਹਿੰਦੇ ਹਾਂ ਅਸੀਂ ਕਿਸ ਪ੍ਰੋਸੈਸ ਤੇ ਹੈਗੇ ਹਾਂ, ਕਦੋਂ ਪ੍ਰਾਈਸਿੰਗ ਸਾਡੀ ਫਾਈਨਲ ਹੋ ਗਈਆਂ ਨੇ, ਕਦੋਂ ਅਸੀਂ ਪ੍ਰੀਵਿਊਜ਼ ਕਰ ਰਹੇ ਹਾਂ ਐਂਡ ਆਲ ਦੈਟ ਸਟੱਫ। ਉਹ ਵੈਬਸਾਈਟ ਦਾ ਨਾਮ ਮੈਂ ਤੁਹਾਨੂੰ ਜ਼ਰੂਰ ਲਿਖਾਉਣਾ ਚਾਹੂੰਗਾ ਜੀ, ਤੇ ਮੈਂ ਇੱਕ ਤੁਹਾਨੂੰ ਫੋਨ ਨੰਬਰ ਵੀ ਦਊਂਗਾ, ਇਸ ਤੋਂ ਬਾਅਦ ਤੁਸੀਂ ਉਹ ਫੋਨ ਨੰਬਰ ਤੇ ਵੀ ਸਾਨੂੰ ਕੰਸਲਟ ਕਰ ਸਕਦੇ ਹੋ। ਸੋ ਪਹਿਲੀ ਵੈਬਸਾਈਟ ਲਿਖੋ ਜੀ, ਇਹਦਾ ਨਾਮ ਹੈਗਾ victorliving.ca। victorliving.ca ਇਹ ਸਾਡੀ ਵੈਬਸਾਈਟ ਹੈ ਜੀ, ਇੱਥੇ ਪਲੀਜ਼ ਰਜਿਸਟਰ ਕਰੋ, ਤੇ ਜਾਂ ਫਿਰ ਤੁਸੀਂ ਕਿਸੇ ਵੀ ਟਾਈਮ ਮੈਨੂੰ ਸੈੱਲ ਫੋਨ 'ਤੇ ਵੀ ਕੰਟੈਕਟ ਕਰ ਸਕਦੇ ਹੋ। ਮੇਰਾ ਸੈੱਲ ਫੋਨ ਹੈਗਾ ਜੀ 604-762-1079। ਜੀ, ਥੈਂਕ ਯੂ ਸੋ ਮੱਚ ਵਿਕਟਰ ਜੀ, ਇੱਕ ਵਾਰ ਫਿਰ ਸਾਡੇ ਸਰੋਤਿਆਂ ਦੀ ਜਾਣਕਾਰੀ ਵਾਸਤੇ ਦੱਸ ਦਈਏ ਕਿ victorliving.ca victor, ਇਹ ਵਿਕਟਰ ਸੀ ਵਾਲਾ ਵਿਕਟਰ ਨਹੀਂ ਗਾ, victorliving.ca living.ca, ਤੇ ਫੋਨ ਨੰਬਰ ਜਿਹੜਾ ਸਿਮਰਨ ਬਰਾੜ ਜੀ ਦਾ ਉਹਨਾਂ ਨੇ ਦਿੱਤਾ 604-762-1079, ਇਸ ਦੈਟ ਰਾਈਟ? ਦੈਟਸ 100% ਰਾਈਟ, ਬਿਲਕੁਲ ਜੀ। ਸਾਡਾ ਬਾਈ ਦ ਵੇ ਪ੍ਰੈਜੈਂਟੇਸ਼ਨ ਸੈਂਟਰ ਵੀ ਕਿੰਗ ਜਾਰਜ ਐਂਡ 105 ਦੇ ਬਿਲਕੁਲ ਕੋਲ ਹੀ ਆ ਜੀ, ਵੀ ਲੁੱਕ ਫੋਰਵਰਡ ਟੂ ਮੀਟਿੰਗ ਯੂ ਐਂਡ ਅਨਦਰ ਲਿਸਨਰਸ ਹੋਪਫੁਲੀ ਵੈਰੀ ਸੂਨ। ਥੈਂਕ ਯੂ ਸੋ ਮੱਚ। ਥੈਂਕ ਯੂ ਜੀ, ਬਾਏ ਬਾਏ। ਸੋ ਇਹ ਸੀਗੇ ਸਿਮਰਨ ਬਰਾੜ ਵਿਕਟਰ ਪ੍ਰੋਜੈਕਟ ਤੋਂ, ਜਿਨ੍ਹਾਂ ਨੇ ਇਸ ਪ੍ਰੋਜੈਕਟ ਬਾਰੇ ਸਾਨੂੰ ਜਾਣਕਾਰੀ ਦਿੱਤੀ। ਔਰ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੋਵੇ ਤਾਂ victorliving.ca 'ਤੇ ਜਾ ਸਕਦੇ ਹੋ, ਜਾਂ ਤੁਸੀਂ ਸਿਮਰਨ ਬਰਾੜ ਉਹਨਾਂ ਨੂੰ
फोन भी कर सकते हो 604-762-1079। हुण अगला घंटा जिहड़ा प्रोग्राम दा होएगा हुण क्योंकि 10 वजे नाल ही खबरां दा टाइम हो गया, खबरां तो बाद जदों असी मुड़ के आवांगे तो असी फिर गल्लबात करांगे। जिद्दां मैं पहलां दस्सिया सी हरियाणे तो एक सीनियर पत्रकार ने, क्योंकि पंजाब दीआं खबरां सानूं मिलदीआं रहिंदीआं और हरियाणे दे विच वी इस वेले बहुत वड्डा जिहड़ा प्रोटेस्ट आ उह चल रिहा किसानां दा, और क्योंकि हरियाणे दी सरकार भी बड़ी कब्बी सरकार है इस वेले, उत्थे जिहड़ा मुख्यमंत्री आ उहदे भी बयान आए दिन कोई इहो जिहा आउंदे रहिंदे आ जिहदे नाल लोकां दे विच बड़ा रोस आ। सो उस बारे डिटेल दे विच असी गल्लबात करांगे जिहड़े साडे हरियाणे तो एक पत्रकार ने सत सिंह, उन्हां दे नाल असी गल्लबात करांगे और असी जाणांगे कि उत्थे की चल रिहा, और उस तो बाद तुसी भी फोन करके प्रोग्राम दे विच शामिल हो सकते हो, गल्लबात कर सकते हो साडे दे नाल साडे नाल। और हुण खबरां दा टाइम हो गया और खबरां तो बाद मुड़ के वापस आउने आ जी। द हरजीत गिल शो दे विच इक वार फिर तुहाडा सारिआं दा स्वागत है जी। मैं तुहाडा मेज़बान सोहराब संधू। सरदार हरजीत सिंह गिल अज छुट्टी ते ने ते उहनां दी गैरहाजरी दे विच मैं तुहाडे वास्ते इह प्रोग्राम पेश कर रिहा। जिद्दां मैं पहलां दस्सिया सी कि प्रोग्राम दे विच असी हुण गल्लबात करांगे हरियाणे तो एक सीनियर पत्रकार सत सिंह साडे नाल गल्लबात करनगे। हुण साडे नाल फोन लाइन ते सत सिंह जिहड़े मैं पहलां दस्सिया हरियाणे तो सीनियर पत्रकार ने रोहतक तो ये इन्हां दा पिछोकड़ है ये रोहतक तो ही ने और सरसे दे विच वी ये काफ़ी चिर इन्हां ने काम किया। सत सिंह जी वेलकम टू द प्रोग्राम। सत सिंह जी आप हमारी आवाज़ सुन सकते हैं? मैनू लगता है कि शायद साड़ी आवाज़ उन्हां तक नहीं पहुँच रही। सत सिंह जी मैं आपकी आवाज़ सुन सकता हूँ जी? बिल्कुल जी, प्रोग्राम में आपका स्वागत है जी। थैंक यू सर, थैंक यू। सत सिंह जी आप हरियाणा में काफ़ी टाइम से काम कर रहे हैं और आपने किसानी आंदोलन को भी काफ़ी पास से होके देखा है वहाँ पर, आप सबसे पहले तो ये बताएं कि ये जो हरियाणा के मुख्यमंत्री हैं इनके आए दिन अजीबोगरीब बयान ये देते रहते हैं। अभी पीछे इनका एक बयान आया था कि अपने पार्टी वर्कर्स को कह रहे थे कि लठ उठा लो और किसानों को सीधे हो जाओ और आप उससे बड़े नेता बन जाओगे। उसके बाद एक हरियाणा में एक नया ट्रेंड चल पड़ा है कि किसान तोहफे में मुख्यमंत्री खट्टर को लठ भेज रहे हैं, ये क्या सिलसिला है जी? जी हरियाणा की जो पृष्ठभूमि है यहाँ के लोग जो है वो रिएक्शनरी लोग है, यानी कि जब आप इनको कोई चीज के सामने कोई भी चैलेंज जब आप थ्रो करते हो तो दे डोंट सिट क्वाइट। ये हरियाणा पंजाब के लोगों की अपना एक मिजाज है। तो जब कॉन्स्टिट्यूशनल पोस्ट पे जो व्यक्ति है मुख्यमंत्री, मतलब किसी भी स्टेट का सबसे बड़ा पौधा वही होता है जी। तो जब उनकी तरफ से ये बात आई, बीजेपी अपने जो वर्कर्स से इनसे बात करते हुए हरियाणा के मुख्यमंत्री ने कहा कि भाई अब बहुत हो गया है किसान, क्योंकि पिछले काफी समय से जब से किसान आंदोलन चल रहा है जितने भी बीजेपी और जेजेपी के नेता है हरियाणा में, उनकी जहां भी कोई भी पब्लिक इवेंट होता है किसान आंदोलन से जुड़े हुए जो किसान हैं वो उनके प्रोटेस्ट करते हैं कि आप जब तक तीन कृषि कानून रिपील नहीं हो जाते आप हमारा साथ दीजिए, आप साथ नहीं देंगे तो हम आपका प्रोटेस्ट करेंगे पीसफुल तरीके से जी। तो जब इन्होंने ये बात कही कि अपने बीजेपी वर्कर्स को मोटिवेट करने के लिए कि भाई अब बहुत हो गया, जैसे को तैसा करने का समय आ गया है, आप दो सौ हर अपने जो कॉन्स्टिट्यूएंसी है अपने जो इलाके हैं वहाँ एक आप वॉलेंटियर का ग्रुप बनाइए, उनको जोड़िए और अगर लट उठाने की जरूरत पड़ती है तो लट उठाइए, और आप उस दौरान अगर आपको जेल जाना पड़े
कोई लीगल कॉन्सिक्वेंसेस क्लियर करने पड़े तो चिंता की बात नहीं है, जमानत की चिंता करने की जरूरत नहीं है, क्योंकि अगर आप जेल जाओगे और आप लीगल कॉन्सिक्वेंसेस को क्लियर करोगे तो आप ये जो पार्टी पार्टी मीटिंग में आते हो इससे कहीं ज्यादा नॉलेज एक्सपीरियंस आप जेल में सीख के आओगे और आप बड़े नेता बन जाओगे जी। तो इस तरह का जो इन्होंने कहा उसके रिएक्शन में, जैसे मैंने कहा कि यहाँ के लोग रिएक्शनरी हैं, तो उन्होंने कहा कि भाई ठीक है आप प्रजातंत्र है भारत एक देश, तो आप इसको लोकतंत्र स्थापित करना चाहते हो, तो एक तरह से ये प्रकाशित वे में वो अपने एरिया के एसडीएम डिप्टी कमिश्नर से जो छोटा रैंक होता है एसडीएम ब्लॉक लेवल पे, उन्होंने उनको एक लट प्रेजेंट किया कि ये हरियाणा के मुख्यमंत्री तक आप भेज दिए, इसमें किसानों से जुड़े हुए ग्रुप भी हैं, महिलाओं के ग्रुप भी हैं, मजदूरों के ग्रुप भी हैं, उन्होंने जो जो संस्थाएं हैं उन्होंने एक तरह से सरकार के वे में कि भाई अब तक तो हमें ये लगता था कि हम एक डेमोक्रेटिक कंट्री में रहते हैं जहां कानून का राज चलता है जी। तो कानून के हिसाब से होगा, अगर इस तरह से आप मतलब जैसे को देशा वाली सीख देंगे इतनी बड़ी पोस्ट पे बैठ के तो उस तरीके से मतलब ये सहन नहीं होगा जी। तो इसका रिएक्शन ये काफी से गया रहा, सबसे पहले टोहाना फतेहाबाद के इलाके में वहां से आया था, के बाद जो है चीन से आया था और भी कई जगह पर लोग अपने जो सरकारी अफसर हैं एलसीएम लेवल के उनको उन्होंने मेमोरेंडम दिया, सोनीपत से भी किसानों ने इस तरह से मिल करके और उन्होंने साथ में अलर्ट किया, किसी ने बड़े अलर्ट किए, किसी ने छोटे साइज से अलर्ट किए, किसी ने नंबर ऑफ, तो ये उन्होंने अपील की है कि हमारी जो ये हमारा जो मोमेंटो है ये हरियाणा के मुख्यमंत्री तक पहुंचाया जाए। अच्छा, उन्होंने बयान वापस ले लिया आज? आज जो है हरियाणा के मुख्यमंत्री ने जब बवाल हुआ और इंटरनेशनली रिपोर्ट भी हुआ जैसे आप भी बात कर रहे हैं, तो उन्होंने अपनी स्टेटमेंट को विड्रॉ कर लिया है कि अगर मेरी इस बात से किसी को अगर कोई दुख पहुंचा है या आघात पहुंचा है तो मैं अपनी स्टेटमेंट विड्रॉ करता हूं, क्योंकि मैं नहीं चाहता कि कोई लॉ एंड ऑर्डर की कोई प्रॉब्लम क्रिएट हो, क्योंकि हरियाणा के लगभग सभी डिस्ट्रिक्ट में आज भी, मैं रोहतक से बात कर रहा हूँ, रोहतक में भी मुख्यमंत्री के खिलाफ प्रोटेस्ट हुआ है, स्लोगनरिंग हुआ है, पुतला फूका गया है, और वो यही मैसेज किया है कि इस तरह की जो कॉन्स्टिट्यूशनल पोस्ट पे हेड ऑफ द स्टेट है अगर वो ही इस तरह से लोगों को आपस में मतलब रायत वाली इस तरह की स्टेटमेंट देगा तो फिर आम आदमी का जीना कितना मुश्किल हो जाए जी। अच्छा सत्संग जी, एक खबर जो मुझे लग रहा है कि अभी अभी उसकी पुष्टि हो गई है, एलनाबाद जो एक कंस्टिट्यूएंसी है हरियाणा में जहां से चौटाला परिवार के अभय चौटाला जी शायद एमएलए थे, उन्होंने इस्तीफा दे दिया और वहां पर बाई इलेक्शन होना था, वहां पर कुछ खबरें ये आ रही थी कि शायद किसान अपना कैंडिडेट वहां से खड़ा करेंगे किसान मोर्चे वाले, उसकी क्या कन्फर्मेशन हो गई है कि वहां से उन्होंने अनाउंस कर दिया कि वो वहां से इलेक्शन लड़वा रहे हैं? एलनाबाद बाई इलेक्शन की आप बात कर रहे हैं, एलनाबाद वाली सीट जो है 27 जनवरी को इंडियन नेशनल लोकदल के अभय चौटाला ने किसानों के समर्थन में ये अपना इस्तीफा दिया था, बाई इलेक्शन होना था, जैसे कोई सीट खाली होती है तो 30 अक्टूबर को अभी इलेक्शन है और उसके बाद उसकी काउंटिंग होगी। तो जो सवाल आप पूछ रहे हैं, संयुक्त किसान मोर्चा ने अभी तक ना ही कोई ऐसी स्टेटमेंट दी है, लेकिन जैसा कि आप देख आपको पता ही है कि जब इतना बड़ा मूवमेंट चलता है तो कुछ इस तरह की फोर्सेज होती हैं जो कंफ्यूजन क्रिएट करने का की कोशिश करती हैं जी। तो कुछ ऐसे कोर ग्रुप हैं जो किसानों का नाम लेकर के, किसान मोर्चे का नाम लेकर के, जिन्होंने एक कहीं मीडिया में ये चीज फ्लोट करवा दी थी कि भाई किसानों की तरफ से भी कोई ना कोई कैंडिडेट होगा, लेकिन ये जो स्टेटमेंट किए संयुक्त किसान मोर्चा की तरफ से नहीं थी कि कोई फ्रिंज ग्रुप था, कोई छोटा सा ग्रुप था जी। तो कि अपने आप को फार्मिंग ग्रुप कहता है, तो संयुक्त किसान मोर्चा की तरफ से ऐसी कोई स्टेटमेंट अभी तक नहीं आई और मुझे नहीं लगता कि बार बार एसकेएम ने संयुक्त मोर्चा ने एक ही बात कही कि हमारा
फर्स्ट एंड प्राइमरी जो टारगेट है वो तीन कृषि कानूनों को रद्द करवाना है और अभी फिलहाल आप उसी पे फोकस करेंगे। इलेक्शन के लिए पंजाब में भी आपको पता है किसान मोर्चा का अभी तक स्टैंड जो है वो यही है कि हम सभी इकट्ठा एक मत जो टीकरी बॉर्डर पर टिंगू बॉर्डर पर है वो कृषि कानूनों को लेकर है, वही हमारी टॉप प्रायोरिटी रहेगा। बीच में जो हरियाणा से गुरनाम सिंह चढ़ूमी है उन्होंने भी मिशन पंजाब करके शुरू किया था तो उनको भी काफी समय से सस्पेंड कर दिया था किसान मोर्चा ने, तो अभी तक जो स्टैंड किसान मोर्चा का है वो अभी भी वही है कि अभी हम पॉलिटिक्स की बात नहीं करेंगे, उस तरफ नहीं जाएंगे। जी अच्छा, इसके बाद हम बात करते हैं धान की फसल की। ये इस वक्त धान की फसल जो है वो तैयार होके मंडियों में आ रही है और इसको लेके भी काफ़ी जो इस वक्त एक असमंजस की स्थिति बनी हुई है वहाँ पर हिंदुस्तान में, हरियाणा में कई जगह पर जो है चक्का जाम करने वाली स्थिति हुई पड़ी है, ट्रालियाँ जो हैं वो धान की भरी हुई हाईवेज पे खड़ी हैं, लोगों की जो आवाजाही है सड़कों पे वो प्रभावित हो रही है और इससे लेके भी काफ़ी तनाव बना हुआ है। खरीद कैसे चल रही है जी हरियाणा में इस वक्त? जैसे 30 सितंबर को क्योंकि 1 अक्टूबर से हरियाणा में पैडी प्रोक्योरमेंट शुरू हो जाता है जी। तो इस बार भी किसान की अच्छी फसल हुई है, बारिश काफी अच्छी है तो अच्छी जो पैडी की हार्वेस्ट है वो हुई है, तो सभी किसान एक्सपेक्ट यही कर रहे थे कि इस बार जो है अच्छी फसल हुई है और हमें अच्छे दाम मिलेंगे। लेकिन अक्टूबर 1 से 10 एक दिन पहले ही एक नोटिस सेंट्रल गवर्नमेंट की तरफ से आता है कि इस बार हम हैवी रेनफॉल की वजह से 1 अक्टूबर से प्रोक्योरमेंट की बजाय हम 11 अक्टूबर करेंगे। अच्छा, ये बहुत बड़ा इशू बन गया किसानों के लिए क्योंकि आप देखिए जब खेत में फसल तैयार हो जाती है और किसान उसको निकाल लेता है तो किसान के पास स्टोरेज नहीं होता, सबसे बड़ा उसका वीक पॉइंट यही होता है कि एक बार फसल उसने काट ली अब तो वो मंडी में डाल के ही आएगा, उसके अलावा कोई भी उसके पास दूसरा ऑप्शन नहीं होता। तो जैसे ही ये नोटिस सर्कुलेट हुआ कि इस बार हरियाणा पंजाब में सेंट्रल गवर्नमेंट की तरफ से 11 अक्टूबर से हम फसल पैडी प्रोक्योरमेंट शुरू करेंगे तो संयुक्त किसान मोर्चा की तरफ से भी और जो भी किसान नेता थे सबकी तरफ से कॉल दी गई कि सरकार ने जो ये फैसला लिया है कि एंटी फार्मर है और किसी भी हम इसको सहन नहीं करेंगे, तो नेक्स्ट डे से ही जो डेप्टी कमिश्नर ऑफिस हैं डिस्ट्रिक्ट लेवल पर वो वहां उनके सामने प्रोटेस्ट स्टार्ट हो गए। और हरियाणा की अगर मैं स्पेसिफिकली बात करूं तो जितने की बीजेपी और जेजेपी के नेता हैं खास करके टीटी रोड बेल्ट पे जिसको हम हरियाणा में अपना पेडी बाउल कहते हैं, तो सबसे ज्यादा धान होता है जी होती है वहाँ, तो वहाँ पर उन्होंने प्रोटेस्ट किया और इवन जो चीफ मिनिस्टर का जहाँ से चीफ मिनिस्टर इलेक्शन लड़ते हैं मनोहर लाल खट्टर करनाल उनके घर के बाहर भी उन्होंने धरना दिया। तो ये जो ब्लॉकेड हुआ नेशनल हाईवे पे जो चंडीगढ़ पानीपत करनाल अंबाला हाईवे है जो बहुत ही बिजी रहता है यहाँ पर कुरुक्षेत्र में पीपी हुआ करनाल में हुआ अंबाला की तरफ हुआ यमुनानगर की साइड में हुआ तो इन सब पे ब्लॉकेट कई कई घंटे ब्लॉकेट रहे। उसका रिजल्ट ये आया कि सरकार ने तो हरियाणा के मुख्यमंत्री हैं और बाकी सारी कैबिनेट को लेकर के दिल्ली पहुंच गए और इन्होंने सरकार से बात की सेंट्रल गवर्नमेंट से बात की कि इस तरह से तो हम हैंडल नहीं कर पाएंगे सिचुएशन, तो सरकार ने इमीडिएटली खरीद शुरू करवाई और जो एक डिमांड थी किसानों की जो मेन डिमांड थी जी। उनकी डिमांड ये थी कि जो मॉइस्चर कंटेंट है वो आपने जो लिमिट दी हुई है उससे थोड़ा सा बढ़ाइए, 17% जो लिमिट थी उसको 19-30 कीजिए और दूसरा जो पर एकर आपने लिमिट कर रखी है 25 क्विंटल उसको 30 क्विंटल तक आप एक्सटेंड कीजिए और किसी तरह का कोई आप शेड्यूल होना चाहिए जिस किसान की फसल तैयार है वो अपना मंडी में जब चाहे अपना आड़ती के पास अपनी फसल डाल सकता है जिसका उसको भुगतान किया जाए। तो ये जो प्रेशर क्रिएट किया है जो आप ब्लॉकेट की बात करें स्वाभाविक है कि जब नेशनल हाईवे ब्लॉकेट लगेंगे तो आवाजाही बंद होगी तो
लोग परेशान होंगे, लेकिन किसानों को इसमें अभी कुछ रिलीफ मिला है, सरकार ने बातें मानी है और अभी सिचुएशन आज के दिन जब मैं आपसे अभी बात कर रहा हूँ तो अभी नॉर्मल है, लेकिन जब तक फैटी प्रोक्योरमेंट स्मूथ चलता रहेगा तो किसान क्योंकि मजबूर होकर ही वो सड़कों पे आता है, नहीं तो उसको उसके खेत में इतना काम है कि उसको तो पूरे मतलब ना नहाने का समय मिलता है, ना खाने का समय मिलता है, ना बच्चों के लिए समय मिलता है जी। अगर वो सड़कों पे आ रहा है या पिछले दिन आया है तो वो अपनी मजबूरी वश आया है जी। अच्छा सत सिंह जी, इस बात को हम थोड़ा जारी रखेंगे, पर फिलहाल समय एक छोटी सी ब्रेक का, आप इसी तरीके से हमारे साथ फोन पे बने रहिए, एक छोटा सा ब्रेक लेते हैं और वापस आते हैं। द हरजीत गिल शो दे विच एक बार फिर तुहाडा सारिया दा निघा स्वागत है जी। इस वेले साडी स्टूडियो दी घड़ी दे विच 10:27 होए आ, साडे नाल हरियाणे तो पत्रकार सत सिंह जिहड़े आ ओह इस वेले फोन लाइन ते मौजूद ने। सत सिंह जी आपका बहुत बहुत शुक्रिया कि आप हमारे साथ फोन लाइन पे बने हुए हैं। फाइनली हम आपसे ये पूछना चाहते हैं कि जो दो बॉर्डर्स हैं दिल्ली के, टिकरी बॉर्डर और जो सिंघू बॉर्डर, इस वक्त वहाँ पर कैसा माहौल है? क्योंकि पीछे कुछ सुनने में आ रहा था कि उतनी जो संघर्ष करने वाले किसानों की तादाद जो है वो कुछ घटी है, क्या इस बात में कुछ सच्चाई है? क्या लोगों के जोश में कुछ कमी आ गई है? जो आप बात कर रहे हैं, जहाँ किसान पिछले 10 महीने से ज्यादा समय से जहाँ डटे हुए 3 कृषि कानून को रद्द करवाने के लिए जी। तो मैंने जो किसान आंदोलन है उसको फर्स्ट डे से ही कवर किया है, रेगुलर कवर किया है जी। और मैं एक फ्रीलांस जर्नलिस्ट हूँ और मैंने कई प्लेटफॉर्म के लिए स्टोरियां लिखी हैं और वीडियो भी शूट किए हैं जी। तो मैं आपको बता दूं कि जो किसान है दोनों के दोनों बॉर्डर के ऊपर अभी पूरे जोश के साथ और पूरी हिम्मत के साथ डटे हुए हैं, और जहां तक जोश की बात है तो जो बुजुर्ग हैं वो भी रुके हुए हैं, माताएं हैं जो बुजुर्ग माताएं हैं वो भी रुके हुए हैं, तो जवानों की तो आप बात समझिए कि जवान तो है ही वहां पर जी। लेकिन हाँ ये जरूर है कि क्योंकि आप सीजन है काम का तो उन्होंने अपना एक रोटेशन किया हुआ है कि रोटेशन में मतलब गांव में से उन्होंने ड्यूटी लगाई दी है कि लोग आ रहे हैं और अपना एक जत्था जा रहा है तो दो जत्थे वापिस किसान आंदोलन में आ रहे हैं। तो नंबर की अगर आप बात करें तो नंबर पूरे हैं, और अगर नंबर का ही मैं प्रेशर इतना है कि अभी हरियाणा सरकार कोशिश ये कर रही है कि सिंघू बॉर्डर पर एक रूट जो है रोड का एक वन वे को खाली करवाया जाए, और ये अभी की खबरें पिछले 3-4 दिनों की खबरें हैं। जो हरियाणा सरकार है उन्होंने क्लियर किया कि भाई सुप्रीम कोर्ट का कहना है कि आप एक तरफ का रोड खाली करवाएं, तो जब किसान वहां बैठे हैं तभी इस तरह के प्रयास हो रहे हैं। अगर रोड पहले से अगर किसान नहीं है तो रोड खाली है, और खाली है तो इतना जो है की बात तो वहीं से प्रूफ हो जाती है। तो अभी हाल ही में एक मीटिंग भी हुई थी सोनीपत डिस्ट्रिक्ट एडमिनिस्ट्रेशन जहां पर सिंघू बोल रहा था, तो उन्होंने किसानों को आमंत्रित किया था कि आप आइए और एक तरफ का जो स्ट्रेच है वो आप ओपन कीजिए, ताकि पिछले 10 महीनों से जो आसपास के लोग हैं चाहे वो बिजनेसमैन है या आम आदमी है तो उसको थोड़ा सा रूट मिले। तो लेकिन उसको जो किसान है उन्होंने बायकॉट कर दिया और पोस्ट मीटिंग में नहीं आए। उनका ये कहना था कि आम पब्लिक को हमारी वजह से कोई दिक्कत नहीं है क्योंकि हमने अपनी तरफ से जितना रूट ओपन करना चाहिए आम आदमी को कोई इनकन्वीनियंस ना हो उतना ओपन कर रखा है। दूसरी तरफ से दिल्ली की तरफ से दिल्ली पुलिस ने पूरा का पूरा हाईवे ब्लॉक कर रखा है, और जो पब्लिक को समस्या है वो दिल्ली पुलिस की वजह से है क्योंकि उन्होंने मल्टीपल लेयर की बैरिकेडिंग कर रखी है, और उसकी वजह से आम आदमी आंदोलन के यहाँ से तो निकल जाता है लेकिन आगे दिल्ली के अंदर बॉर्डर सील होने की वजह से आगे नहीं जा पाता है। अगर दिल्ली पुलिस की तरफ से बॉर्डर खुलता है तो हम उसके बारे में फिर आगे बात करने के लिए संयुक्त किसान मोर्चा से मीटिंग करेंगे जी। तो किसान वहाँ जो आपने अभी सवाल मुझसे पूछा कि पूरा नंबर है और
उसी जोश के साथ, उनका एक रूटीन है। बल्कि मैं आपको बताऊं कि जब कभी वहां से निकलते हैं तो अब तो ये लगता है कि रोड के ऊपर या रोड के साइड में एक पूरा गांव बस गया है। आप जाते हैं तो हरियाणा के, पंजाब के और भी इलाकों के, वहां मतलब आपको बोर्ड मिलते हैं, मतलब गाँव के नाम मिलते हैं। और ये मान लिया एक अमृतसर का गांव आ गया, फिर एक बरनाला का गांव आ गया, फिर एक बठिंडा का गांव आ गया जी। मतलब आप ये माने कि सब तो बिल्कुल थमता गया है सब कुछ, ऐसा लगता है ये लोग सदियों से यही रहते हैं जी। तो उनका वहां से मतलब मूव होने का तो कोई वो नहीं है, सारी चीजें वहां पर वो अपनी लेके बैठे हैं, वहां पर खाना बनाने के लिए और वहां सोने के लिए, और वहां अपने बैनर्स हैं उनसे एक रूटीन को फॉलो करते हैं। सुबह उठते हैं, स्टेज पे जाते हैं, अपना शाम को आते हैं, अपना जो भी डेली की एक्टिविटी है वो करते हैं। ये लगातार चल रहा है पिछले 10 महीनों से, पूरे डिसिप्लिन तरीके से और पूरे पीसफुल तरीके से जी। सत्संग जी, आपका बहुत बहुत शुक्रिया कि आप हमारे साथ आज इस प्रोग्राम में शामिल हुए और आपने वहाँ की खबरसार हमारे साथ साझी की। पत्रकार भाईचारे ने भी इस किसानी संघर्ष में बहुत बड़ा रोल प्ले किया है, लोगों का मैसेज बहुत दूर दूर तक, दुनिया के कोनों कोनों तक पहुंचाया है। आपका एक बार फिर बहुत बहुत शुक्रिया। सो एसी पत्रकार सत सिंह, जिन्होंने हरियाणे तो साढ़े नाल जो उतों की डिवेलपमेंट सी वो शेयर की, उन्होंने दसिया कि किस तरीके दे नाल हुण झोने की फसल जिहड़ी आ वो तैयार खड़ी जिहड़ी मंडियां दे विच वो आई आ, और ट्रालियां जिहड़ियां ने भरिया हुई वो मंडियां दे बाहर खड़ियां ने हाईवे ते सड़कां ते, और सरकार ने जिहड़ी झोने की फसल सीगी ਉਹਨੂੰ ਖਰੀਦਣ ਦੇ ਵਿੱਚ ਕੁਛ ਦੇਰੀ ਵਿਖਾਈ ਆ, ਪਰ ਹੁਣ ਪ੍ਰੈਸ਼ਰ ਦੇ ਚੱਲਦਿਆਂ ਕੁਛ ਖਰੀਦ ਜਿਹੜੀ ਆ ਉਹ ਸਟਾਰਟ ਹੋ ਗਈ ਆ। ਹੁਣ ਅਸੀਂ ਲੈਂਦੇ ਹਾਂ ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ, ਔਰ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਅਸੀਂ ਮੁੜ ਕੇ ਵਾਪਸ ਆਵਾਂਗੇ ਔਰ ਕੁਛ ਲੋਕਲ ਖਬਰਾਂ ਦੀ, ਜਿਹੜੀ ਸਾਡੀ ਕੈਨੇਡਾ ਦੀ ਲੋਕਲ ਪੋਲੀਟਿਕਸ ਆ, ਫੈਡਰਲ ਪੋਲੀਟਿਕਸ ਅਤੇ ਲੋਕਲ ਪ੍ਰੋਵਿੰਸ਼ੀਅਲ ਪੋਲੀਟਿਕਸ ਆ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਫੋਨ ਲਾਈਨਸ ਵੀ ਖੁੱਲ੍ਹਣਗੀਆਂ, ਤੁਸੀਂ ਵੀ ਫੋਨ ਕਰਕੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ। ਤੇਲ ਦੀਆਂ ਕੀਮਤਾਂ ਜਿਹੜੀਆਂ ਇੱਥੇ ਸਾਡੇ ਲੋਕਲੀ ਕੈਨੇਡਾ ਦੇ ਵਿੱਚ, ਇੱਥੇ ਤੇਲ ਦੀਆਂ ਕੀਮਤਾਂ BC ਦੇ ਵਿੱਚ ਖਾਸ ਕਰ ਕਾਫੀ ਤੇਜ਼ੀ ਦੇ ਨਾਲ ਪਿਛਲੇ ਕੁਛ ਦਿਨਾਂ ਦੇ ਵਿੱਚ ਵਧੀਆਂ, ਆਲਮੋਸਟ 10 ਸੈਂਟ ਦਾ ਜੰਪ ਤੇਲ ਦੀਆਂ ਕੀਮਤਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਿਹਦੇ ਕਰਕੇ ਇੱਕ ਵਾਰ ਫਿਰ ਜਿਹੜਾ ਕਨੇਡੀਅਨ ਕੰਜ਼ਿਊਮਰ ਆ ਉਹਦੀ ਜੇਬ ਦੇ ਉੱਤੇ ਹੋਰ ਭਾਰ ਵਧਿਆ ਇਹਦੇ ਕਰਕੇ। ਔਰ ਕਿਉਂਕਿ ਕੋਵਿਡ ਦਾ ਟਾਈਮ ਸੀਗਾ, ਪੈਂਡੈਮਿਕ ਦਾ ਟਾਈਮ ਹੈ, ਫਾਈਨੈਂਸ਼ਲੀ ਊਂ ਵੀ ਹਰ ਬੰਦੇ ਦੀ ਜਿਹੜਾ ਫਾਈਨੈਂਸ਼ੀਅਲ ਸਟ੍ਰੈਸ ਆ ਉਹਦਾ ਉਹ ਵਧਿਆ ਹੋਇਆ। ਸੋ ਤੇਲ ਦੀਆਂ ਕੀਮਤਾਂ ਨੇ ਇੱਕ ਵਾਰ ਫਿਰ ਲੋਕਾਂ ਨੂੰ ਫਿਕਰਮੰਦ ਕੀਤਾ। ਇੱਕ ਹੋਰ ਮਹੱਤਵਪੂਰਨ ਖਬਰ ਜਿਹੜੀ ਆ ਉਹ ਇਹ ਹੈ ਕਿ ਜਿਹੜਾ ਵੈਕਸੀਨ ਪਾਸਪੋਰਟ ਆ ਉਹਦੀ ਲੋੜ ਹੁਣ ਡੋਮੈਸਟਿਕ ਏਅਰ ਟਰੈਵਲ ਵਾਸਤੇ ਵੀ ਪਏਗੀ। ਜੀ ਹਾਂ, 30 ਅਕਤੂਬਰ ਤੋਂ ਜਦੋਂ ਤੁਸੀਂ ਕੋਈ ਡੋਮੈਸਟਿਕ ਫਲਾਈਟ ਲੈਂਦੇ ਹੋ ਉਹਦੇ ਵਾਸਤੇ ਤੁਹਾਨੂੰ ਵੈਕਸੀਨ ਪਾਸਪੋਰਟ ਤੁਹਾਡੇ ਕੋਲ ਹੋਣਾ ਲਾਜ਼ਮੀ ਆ। ਹੁਣ ਕਈ ਬੰਦੇ ਜਿਹੜੇ ਸੀਗੇ ਡੋਮੈਸਟਿਕ ਫਲਾਈਟਸ ਲੈ ਲੈਂਦੇ ਸੀ, ਉਹਨਾਂ ਨੂੰ ਵੈਕਸੀਨ ਨਹੀਂ ਲੱਗੀ ਹੁੰਦੀ ਸੀ, ਪਰ 30 ਅਕਤੂਬਰ ਤੋਂ ਬਾਅਦ ਜੇ ਤੁਸੀਂ ਜਾਂਦੇ ਹੋ, ਤੁਸੀਂ ਇੱਥੋਂ ਟੋਰੋਂਟੋ ਜਾਣਾ ਜਾਂ ਇੱਥੋਂ ਐਡਮਿੰਟਨ ਜਾਣਾ ਜਾਂ ਐਡਮਿੰਟਨ ਤੋਂ ਤੁਸੀਂ ਵਿਨੀਪੈਗ ਜਾਣਾ, ਕੋਈ ਵੀ ਲੋਕਲ ਫਲਾਈਟ ਜਿਹੜੀ ਆ ਉਹਦੇ ਵਾਸਤੇ ਤੁਹਾਨੂੰ ਇੱਥੋਂ ਕਲੋਨਾ ਜਾਣਾ, ਇੱਥੋਂ ਵਿਦਇਨ ਪ੍ਰੋਵਿੰਸ ਵੀ ਜੇ ਤੁਸੀਂ ਜਾਣਾ, ਤੁਹਾਡੇ ਕੋਲ ਵੈਕਸੀਨ ਪਾਸਪੋਰਟ ਹੋਣਾ ਲਾਜ਼ਮੀ ਹੈ 30 ਅਕਤੂਬਰ ਤੋਂ। ਹੁਣ ਕਈ ਲੋਕਾਂ ਨੇ ਜਿਹੜੀ ਵੈਕਸੀਨ ਆ ਉਹਦੀ ਇੱਕ ਡੋਜ਼ ਲਵਾਈ ਹੋਈ ਆ, ਦੋ ਡੋਜ਼ਾਂ ਨਹੀਂ ਲੱਗੀਆਂ ਹੋਈਆਂ। ਸੋ ਉਹਨਾਂ ਦੇ ਬੈਨੀਫਿਟ ਵਾਸਤੇ ਸਰਕਾਰ ਨੇ ਕੀ ਕੀਤਾ, ਇੱਕ ਟ੍ਰਾਂਜੀਸ਼ਨ ਟਾਈਮ ਰੱਖਿਆ, ਯਾਨੀ ਕਿ 1.5 ਮਹੀਨੇ ਦਾ ਟਾਈਮ ਹੋਏਗਾ ਜਿਹਦੇ ਵਿੱਚ ਜੇ ਕਿਸੇ ਬੰਦੇ ਨੂੰ ਇੱਕ ਵੈਕਸੀਨ ਲੱਗੀ ਹੋਈ ਆ ਅਤੇ ਦੂਸਰੀ ਨਹੀਂ ਲੱਗੀ ਹੋਈ, ਤਾਂ ਉਹ 1.5 ਮਹੀਨਾ ਉਹਦੇ ਨਾਲ ਟਰੈਵਲ ਕਰ ਸਕਦਾ ਹੋਏਗਾ। ਪਰ ਉਸ ਟ੍ਰਾਂਜੀਸ਼ਨ ਟਾਈਮ ਜਦੋਂ ਖਤਮ ਹੋ ਗਿਆ ਉਸ ਤੋਂ ਬਾਅਦ ਦੋਵੇਂ ਲੱਗੀਆਂ ਹੋਣੀਆਂ ਚਾਹੀਦੀਆਂ, ਔਰ ਤੁਹਾਡੇ ਪਾਸਪੋਰਟ 'ਤੇ ਦੋਵੇਂ ਸ਼ੋਅ ਕਰਨਗੀਆਂ, ਤਾਂ ਅਗਲੇ ਜਹਾਜ਼ 'ਚ ਚੜ੍ਹਨ ਦੇਣਗੇ, ਨਹੀਂ ਤਾਂ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ।
ਟੈਸਲਾ ਸਾਡੇ ਗੁਆਂਢੀ ਮੁਲਕ ਅਮਰੀਕਾ ਦੀ ਗੱਲ ਕਰੀਏ, ਬੜੀ ਵੱਡੀ ਕੰਪਨੀ ਹੈ ਟੈਸਲਾ, ਟੈਸਲਾ ਟੈਸਲਾ ਹੋਈ ਪਈ ਹੈ। ਕਿਤੇ ਹਾਈਵੇ 'ਤੇ ਜਾਓ ਤਾਂ 10 ਗੱਡੀਆਂ ਤੁਹਾਡੇ ਕੋਲ ਦੀ ਲੰਘਣ ਤਾਂ 4-5 ਟੈਸਲਾ ਹੁੰਦੀਆਂ। ਐਡੀ ਮਹਿੰਗੀ ਗੱਡੀ ਪਤਾ ਨਹੀਂ ਲੋਕੀ ਕਿਵੇਂ ਅਫੋਰਡ ਕਰ ਲੈਂਦੇ ਆ। ਖੈਰ ਜੀ, ਇਲੈਕਟ੍ਰਿਕ ਕਾਰ ਆ ਇਹ। ਟੈਸਲਾ ਦੀ ਜਿਹੜੀ ਕੰਪਨੀ ਆ ਉਹ ਕੈਲੀਫੋਰਨੀਆ ਦੇ ਵਿੱਚ ਉਹਦਾ ਹੈੱਡਕੁਆਟਰ ਸੀਗਾ। ਇਲੋਨ ਮਸਕ ਨਾਂ ਤੁਸੀਂ ਸੁਣਿਆ ਹੋਣਾ, ਬੜੇ ਚਰਚਾ ਦੇ ਵਿੱਚ ਰਹਿੰਦੇ ਆ। ਇੱਕ ਵਾਰ ਇਹਨਾਂ ਦੀ ਚਰਚਾ ਇਹ ਵੀ ਹੋਈ ਸੀ ਵੀ ਇਹ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਨੇ ਇੰਟਰਵਿਊ ਦੇ ਛੱਡਿਆ ਸੀ। ਕੰਪਨੀ ਦਾ ਐਡਾ ਵੱਡਾ ਪ੍ਰੈਜ਼ੀਡੈਂਟ ਹੋਵੇ, ਸੀਈਓ ਹੋਵੇ, ਅਤੇ ਇਹੋ ਜਿਹੀ ਹਾਲਤ ਦੇ ਵਿੱਚ ਇੰਟਰਵਿਊ ਦੇ ਦੇਵੇ। ਅਗਲੇ ਦਿਨ ਸ਼ੇਅਰ ਡਿੱਗ ਪਏ ਸੀ ਟੈਸਲਾ ਦੇ। ਸੋ ਟੈਸਲਾ ਨੇ ਹੁਣ ਆਪਦਾ ਹੈੱਡਕੁਆਟਰ ਜਿਹੜਾ ਆ ਉਹ ਕੈਲੀਫੋਰਨੀਆ ਤੋਂ ਟੈਕਸਸ ਮੂਵ ਕਰਨ ਦਾ ਮਨ ਬਣਾ ਲਿਆ ਜੀ। ਉਹ ਇਸ ਕਰਕੇ ਕਿ ਟੈਕਸਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਵੀ ਆ ਜਾਓ ਇੱਥੇ ਸਾਡੇ, ਇੱਥੇ ਆ ਕੇ ਆਪਦਾ ਹੈੱਡਕੁਆਟਰ ਲਾ ਲਓ, ਤੁਹਾਨੂੰ ਇੱਥੇ ਵਧੀਆ ਟੈਕਸ ਇਨਸੈਂਟਿਵ ਦੇਵਾਂਗੇ। ਔਸਟਿਨ ਜਿਹੜਾ ਸ਼ਹਿਰ ਹੈ ਟੈਕਸਸ ਦੇ ਵਿੱਚ, ਉਹ ਉਂਝ ਵੀ ਕਹਿੰਦੇ ਵੀ ਟੈਕ ਕੰਪਨੀਆਂ ਵਾਸਤੇ ਨਾ ਬੜਾ ਵਧੀਆ ਸ਼ਹਿਰ ਆ, ਕਿਉਂਕਿ ਉਹ ਚੰਗਾ, ਉੱਥੇ ਮਾਹੌਲ ਵੀ ਵਧੀਆ ਅਤੇ ਟੈਕਸ ਇਨਸੈਂਟਿਵ ਵਗੈਰਾ ਵੀ ਹੈਗਾ। ਸੋ ਇਹੋ ਜਿਹੀਆਂ ਕੰਪਨੀਆਂ ਜਿਹੜੀਆਂ ਹੁੰਦੀਆਂ ਫਿਰ ਉਹ ਉੱਧਰਲੇ ਪਾਸੇ ਜਾਂਦੀਆਂ ਜਿੱਥੇ ਉਹਨਾਂ ਨੂੰ ਲੱਗੇ ਵੀ ਸਾਡੀ ਫਾਇਦੇ ਵਾਲੀ ਕੋਈ ਗੱਲ ਆ। 1984 ਦੇ ਵਿੱਚ ਔਸਟਿਨ ਦੇ ਵਿੱਚ ਡੈੱਲ ਕੰਪਨੀ ਨੇ ਆਪਦੀ ਸ਼ੁਰੂਆਤ ਕੀਤੀ ਸੀ। ਡੈੱਲ ਕੰਪਿਊਟਰ ਸੁਣਿਆ ਨਾ ਤੁਸੀਂ, ਜੋ ਲੈਪਟੋਪ ਲੈਂਦੇ ਹਾਂ ਆਪਾਂ, ਡੈੱਲ ਦਾ ਕੰਪਿਊਟਰ, ਉਹ ਉੱਥੇ ਸ਼ੁਰੂਆਤ ਹੋਈ ਸੀ। ਉੱਥੋਂ ਦਾ ਜਿਹੜਾ ਮੇਅਰ ਆ ਸਟੀਵ ਐਡਲਰ, ਉਹ ਬੜਾ ਖੁਸ਼ ਹੈ ਇਸ ਗੱਲ ਤੋਂ ਵੀ ਟੈਸਲਾ ਕੰਪਨੀ ਜਿਹੜੀ ਆ ਉਹ ਸਾਡੇ ਸ਼ਹਿਰ ਦੇ ਵਿੱਚ ਆ ਰਹੀ ਆ। ਔਰ ਹੋਏ ਵੀ ਕਿਉਂ ਨਾ, ਟੈਸਲਾ ਐਡਾ ਵੱਡਾ ਨਾਂ ਹੈ ਸਾਰੀ ਦੁਨੀਆ ਦੇ ਵਿੱਚ, ਲੋਕ ਜਾਣਦੇ ਆ। ਇਲੈਕਟ੍ਰਿਕ ਕਾਰ ਕੋਈ ਜੇ ਮਕਬੂਲ ਹੋਈ ਆ ਤਾਂ ਟੈਸਲਾ ਤੋਂ ਉੱਪਰ ਕੋਈ ਨਹੀਂ। ਸੋ ਟੈਸਲਾ ਦੇ ਵਿੱਚ ਕਹਿੰਦੇ ਜੀ ਕਿ ਕੋਸਟ ਆਫ ਲਿਵਿੰਗ ਜਿਹੜੀ ਆ ਨਾ ਉਹ ਬੜੀ ਲੋ ਆ ਟੈਕਸਸ ਦੇ ਵਿੱਚ, ਸੋਰੀ ਟੈਸਲਾ ਦੇ ਵਿੱਚ ਨਹੀਂ, ਟੈਕਸਸ ਟੈਸਲਾ ਦੇ ਵਿੱਚ ਤਾਂ ਕੋਸਟ ਆਫ ਲਿਵਿੰਗ ਬਹੁਤ ਹਾਈ ਆ। ਸੋ ਹਾਈ ਅਤੇ ਲੋ ਦਾ ਕੰਬੀਨੇਸ਼ਨ ਬਣ ਗਿਆ। ਟੈਕਸਸ ਦੀ ਲੋ ਲਿਵਿੰਗ ਕੋਸਟ ਕਰਕੇ ਜਿਹੜਾ ਇਲੋਨ ਮਸਕ ਹੈਗੇ ਆ ਪ੍ਰੈਜ਼ੀਡੈਂਟ ਆ ਕੰਪਨੀ ਦੇ, ਉਹ ਬੜੇ ਕਨਵਿੰਸਡ ਨੇ ਕਿ ਹਾਂ ਭਾਈ ਚਲੋ ਠੀਕ ਆ ਟੈਕਸਸ ਚੱਲਦੇ ਹਾਂ। ਸੋ ਔਸਟਿਨ ਦੇ ਵਿੱਚ ਟੈਸਲਾ ਕੰਪਨੀ ਜਿਹੜੀ ਆ ਉਹ ਮੂਵ ਹੋ ਰਹੀ ਆ। ਇਹਦੇ ਨਾਲ ਨਾਲ ਹੀ ਮੈਂ ਦੱਸ ਦੇਵਾਂ, ਜੇ ਤੁਹਾਡਾ ਕੋਈ ਖਿਆਲ ਹੋਵੇ, ਤੁਹਾਡੇ ਕੋਈ ਵਿਚਾਰ ਹੋਣ ਗੈਸ ਪ੍ਰਾਈਸਿਸ ਬਾਰੇ, ਔਰ ਜਾਂ ਫਿਰ ਪਰੂਫ ਆਫ ਵੈਕਸੀਨੇਸ਼ਨ ਦੀ ਜਿਹੜੀ ਇਹਨਾਂ ਨੇ ਗੱਲ ਕੀਤੀ ਆ। ਸਾਡੇ ਕੋਲ ਵੈਸੇ ਪ੍ਰੋਗਰਾਮ ਦੇ ਵਿੱਚ ਸਮਾਂ ਜ਼ਿਆਦਾ ਨਹੀਂ ਰਹਿ ਗਿਆ, ਪਰ 2-4 ਕਾਲਸ ਜੇ ਕਿਸੇ ਦੀਆਂ ਆਉਣਗੀਆਂ ਤਾਂ ਅਸੀਂ ਜ਼ਰੂਰ ਲਵਾਂਗੇ। ਜੇ ਤੁਸੀਂ ਪਰੂਫ ਆਫ ਵੈਕਸੀਨੇਸ਼ਨ, ਜਿਵੇਂ ਮੈਂ ਤੁਹਾਨੂੰ ਦੱਸਿਆ ਡੋਮੈਸਟਿਕ ਏਅਰ ਟਰੈਵਲ ਵਾਸਤੇ ਇਹਦੀ ਲੋੜ ਪਏਗੀ, ਇਸ ਬਾਰੇ ਗੱਲ ਕਰਨੀ ਹੋਵੇ ਜਾਂ ਗੈਸ ਪ੍ਰਾਈਸਿਸ ਬਾਰੇ ਗੱਲ ਕਰਨੀ ਹੋਵੇ, ਸਾਡੀਆਂ ਫੋਨ ਲਾਈਨਸ ਖੁੱਲੀਆਂ ਨੇ 6042040600, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕਾਲ ਕਰ ਸਕਦੇ ਹੋ। ਅਤੇ ਹੁਣ ਸਾਡੇ ਨਾਲ ਕੁਛ ਕਾਲਰਸ ਜੁੜ ਗਏ ਆ। ਮੈਂ ਜਿੱਦਾਂ ਪਹਿਲਾਂ ਦੱਸਿਆ ਸੀ ਤੁਸੀਂ ਫੋਨ ਕਰ ਸਕਦੇ ਹੋ, ਸਾਡੇ ਕੋਲ ਕੁਛ ਹੀ ਸਮਾਂ ਬਚਿਆ ਜੀ। ਔਰ ਸਭ ਤੋਂ ਪਹਿਲਾਂ ਅਸੀਂ ਉਜਾਗਰ ਸਿੰਘ ਜੀ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਉਜਾਗਰ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆਹ ਪੁੱਛਣਾ ਸੀਗਾ ਤੁਹਾਤੋਂ, ਜਿਹੜਾ ਕਿਹਾ ਤੁਸੀਂ 30 ਅਕਤੂਬਰ ਤੋਂ ਵੀ ਵੈਕਸੀਨ ਪਾਸਪੋਰਟ ਹੋਣਾ ਚਾਹੀਦਾ ਹੈ, ਇਹ ਇੱਕ ਤਾਂ ਵੀ ਵੈਕਸੀਨ ਕਾਰਡ ਹੈ ਜੀ, ਇਹ ਵੈਕਸੀਨ ਪਾਸਪੋਰਟ ਵੱਖਰਾ ਜੀ? ਇਹ ਫੋਨ ਦੇ ਉੱਤੇ ਤੁਸੀਂ ਆਪਦਾ ਫੋਨ ਇੱਕ ਲੈ ਲੈਣਾ ਜੀ, ਉਹਦੇ 'ਤੇ ਫੋਨ, ਜੇ ਤੁਹਾਡੇ ਕੋਲ ਫੋਨ ਹੈਗਾ ਤਾਂ ਫੋਨ 'ਤੇ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ, ਉਹਦੇ ਨਾਲ ਇੱਕ ਬਾਰ ਕੋਡ ਤੁਹਾਡੇ ਫੋਨ 'ਤੇ ਆ ਜਾਂਦਾ ਜਿਹਨੂੰ ਇਹ ਸਕੈਨ ਕਰ ਲੈਂਦੇ ਆ। ਨਾ ਉਹ ਤਾਂ ਫਿਰ ਵੈਕਸੀਨ ਕਾਰਡ ਹੈ, ਉਹ ਤਾਂ ਹੈਗਾ ਸਾਡੇ ਕੋਲ। ਤੁਸੀਂ ਵੈਕਸੀਨ ਪਾਸਪੋਰਟ ਦੀ ਗੱਲ ਕੀਤੀ ਹੈ, ਵੈਕਸੀਨ ਪਾਸਪੋਰਟ ਕੋਈ ਇਹਨੂੰ ਵੱਖਰਾ ਹੈ? ਨਹੀਂ ਜੀ, ਇਹ ਉਜਾਗਰ ਸਿੰਘ ਜੀ, ਇਹ ਕਾਰਡ, ਇੱਕ ਤਾਂ ਕਾਰਡ ਹੁੰਦਾ ਜਿਹੜਾ ਆਪਾਂ ਨੂੰ ਜਦੋਂ ਆਪਾਂ ਲੱਗ ਜਾਂਦਾ ਆਪਾਂ ਨੂੰ ਵੈਕਸੀਨ, ਉਦੋਂ ਕਾਰਡ ਮਿਲਦਾ। ਉਹ ਨਹੀਂ, ਜਿਹੜਾ ਤੁਸੀਂ ਕਹਿੰਦੇ ਵੈਬਸਾਈਟ ਤੇ ਜਾ ਕੇ ਉਹ, ਹਾਂਜੀ ਹਾਂਜੀ, ਉਹ ਕਾਰਡ ਵੀ ਉਹੀ ਉਸੇ ਨੂੰ ਹੀ ਵੈਕਸੀਨ ਪਾਸਪੋਰਟ ਕਹਿੰਦੇ ਆ, ਜਿਹੜਾ ਜਿਨ੍ਹਾਂ ਕੋਲ ਫੋਨ ਦੀ ਸੁਵਿਧਾ ਨਹੀਂ ਹੈਗੀ ਉਹ ਕਾਰਡ ਵੀ ਲੈ ਲੈਂਦੇ ਆ। ਉਹੀ ਕਾਰਡ ਤੁਸੀਂ ਲੈ ਕੇ ਆਪਦਾ ਸ਼ੋਅ ਕਰ ਸਕਦੇ ਹੋ ਔਰ ਉਸੇ ਦੇ ਨਾਲ ਹੀ ਤੁਸੀਂ ਫਲਾਈ ਕਰ ਸਕਦੇ ਹੋ। ਤੁਹਾਡਾ ਮਤਲਬ ਹੈ ਕਿ ਵੈਕਸੀਨ ਕਾਰਡ ਤੇ ਵੈਕਸੀਨ ਪਾਸਪੋਰਟ ਇੱਕੋ ਹੀ ਚੀਜ਼ ਹੈ? ਜੀ ਜੀ। ਓਕੇ, ਥੈਂਕ ਯੂ, ਥੈਂਕ ਯੂ। ਔਰ ਇਹ ਸੀਗੇ ਉਜਾਗਰ ਸਿੰਘ ਜੀ। ਹੁਣ ਸਾਡੇ ਨਾਲ ਜਗਜੀਤ ਸਿੰਘ ਬਰਾੜ ਨੇ। ਜਗਜੀਤ ਜੀ, ਵੈਲਕਮ ਟੂ ਦ ਪ੍ਰੋਗਰਾਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਔਰ ਦਿਲ ਸਾਹਿਬ ਨੂੰ ਵੀ ਬੇਨਤੀ ਕੀਤੀ ਸੀਗੀ ਜੀ ਵੀ ਜਿਹੜੇ $200 ਇਸ ਦਾ ਕਰੋਨੇ ਦੇ ਟੈਸਟ ਵਾਪ ਲਈ ਜਾਂਦੇ ਹੈਗੇ ਜੀ, ਜਦੋਂ ਟਿਕਟਾਂ ਲੈਂਦੇ ਆ ਬੰਦੇ। ਅੱਛਾ ਜੀ, ਇੱਥੋਂ ਹੈਲਥ, ਹਾਂਜੀ ਹੈਲਥ ਕੈਨੇਡਾ ਵੱਲੋਂ ਆ ਚੀਜ਼ ਜਾਂ ਕੋਈ ਪ੍ਰਾਈਵੇਟ ਲਵਾਟੀਆਂ ਜਾਂ ਕੀ ਆ, ਉਹ ਸਾਨੂੰ ਸਮਝ ਨਹੀਂ ਲੱਗਦੀ।
जगजीत जी, मैनू इस बारे जानकारी नहीं हैगी, पर जे तुसी अज मेरे नोटिस दे विच लैके आए हो तो मैं कोशिश करूँगा इहदे बारे पता करके किसी प्रोग्राम दे विच या साडे फेसबुक पेज राही किते वी इह जानकारी तुहाडे नाल असीं शेयर करांगे भी इह की फीस है और क्यों लई जा रही है। जरूर इस ते असीं गलबात करांगे। धन्नवाद तुहाडा। और इस सीगे जगजीत जी, और इस बारे असीं जानकारी दे लैण की कोशिश करांगे कि यह $200 की कौन सी फीस है और क्यों ये लई जा रही है। और इस वेले जगजीत जी एक बार फिर मुड़ के साडे नाल फोन लाइन ते ने। जी जगजीत जी, इस वेले जगजीत जी फिर मुड़ के साडे नाल फोन लाइन ते ने। जी जगजीत, हेलो जी। जी हेलो जी, मैंने वो गलती ना दोबारा क्लिक हो गया सी मैं। अच्छा जी जी। सो प्रोग्राम दे विच आई थिंक अज दा साडा प्रोग्राम इत्थे ही हुण सानू समेटना पैणा क्योंकि समा कुछ ज़्यादा नहीं रह गया। दो घंटे दा समा किद्दां छेती जी निकल गया कुछ पता नहीं लगा। थैंक्सगिविंग वीकेंड आ रहा जी, सोमवार दी जिहड़ी है छुट्टी आ कनेडा दे विच। इही जिहड़ा थैंक्सगिविंग वीकेंड है अक्तूबर दे महीने मनाया जांदा। अमरीका वाले साडे तो थोड़े वक्त चलदे आ, नवंबर महीने दे विच उहनां दा थैंक्सगिविंग आ। बट यही वेला होंदा शुक्रगुजारी दा, इतों दा जो कल्चर है कैनेडा दा कल्चर है यही शुक्रगुजारी करदे इस वीकेंड ते इस गल दी कि जो भी नेमतां रब ने सानू बख्शियां ने, वधिया आबो हवा, वधिया मुल्क, वधिया ऑपरचुनिटीज़, एक दूजे दा साथ, परिवार दा साथ, ये सारा कुछ इस दिन दे विच जिहड़ा वो उहनूं सैलीब्रेट करदे आ। सो मंडे लोंग वीकेंड आ, थैंक्सगिविंग द टाइम है, और मैं भी शुक्रगुजार हाँ जो कुछ ओपरचुनिटीज़ लाइफ के मैनू मिली, जो कुछ भी मैनू मिलया। और तुसी भी कोशिश करना जी उस उपर वाले मालिक नू एक पल वास्ते याद करके शुक्रगुजारी कर सको, और वधिया तरीका होएगा इस दिन नू मनाउण दा अपने परिवार के नाल बैठ के मिल बैठ के इस प्रोग्राम नू, सॉरी अपने इस वक्त नू चंगी तरीके नाल सैलीब्रेट करियो। और मंगलवार नू सरदार हरजीत सिंह गिल वापस इस प्रोग्राम नू तुहाडे सामने पेश करनगे। तद तक लई मैनू इत्थे ही दिओ इजाज़त, फिर मुलाकात होएगी। और हुण चलदे आं खबरां वल। मेरे तो बाद हुण खबरां तो बाद निम्मी जी अपना हासियां वाला प्रोग्राम लैके तुहाडे सामने पेश होणगे। और फिर इस तरह ये हासे खेडे का प्रोग्राम जिहड़ा है 11 तो लैके 1 बजे तक चलता रहेगा।